जस टीवी देख रहे हो तुसीं, मैं केपी सिंह टू द पॉइंट विच तुहाडा सब दा स्वागत करता है। पंजाब विच किसान अंदोलन अजे भी चल रहा है। इस किसान अंदोलन दीआं मंगां सरकारां ने अजे तक नहीं मन्नियां। उस दे बावजूद जदों विधानसभा दा विशेष सैशन सद्या गया, उस दे जिहड़े सोध बिल लिआंदे गए, उस तों बाद सूबा सरकार ने किसानां नूं वार वार अपील की, किसानां ने अपील मन्नी। किन्नी क मन्नी इह सवाल वख्खरा। अपील इन्नी क मन ली कि माल गड्डियां आउण दे लई जगह दित्ती जाऊगी, प्लेटफॉर्म ते अंदोलन तब्दील कर दिता जाएगा। इसका स्वागत रेलवे ने कर दिता, रेलवे ने धन्यवाद भी किया, स्वागत भी कर दिता। तो माल गड्डिया के लिए रस्ता खाली होने के लिए एक बार फिर कह दिता कि जो ट्रेना चलन गिया, ट्रेना चलिया, उस तो बाद गड्डिया रोक दतिया गई। इस विचाले दुशहरा आ जाता है, दुशहरे के उत्ते पुतले फूके जाते हैं। ये पुतलिया के कारण तो नहीं रेल गड्डिया रोकिया गई, सवाल पूछा जा रहा है। इस सवाल के विचाले यह सवाल भी किया जा रहा सियासत वालों कि पंजाब नाल बदलाखोरी की नीति अपना रही है केंद्र सरकार। बहुत सारे सवाल है जिहड़े वो इस दौरान पूछे जा रहे। असीं सवाल क्यों पूछांगे, किहड़े ट्रैक ते खड़ा पंजाब, कहीं पर भी कुछ भी रोक दिया और कहीं पर कुछ भी चला दिया। सवाल वड्डा इक्को ही है कि दुशहरे तो पहला ते दुशहरे तो बाद की बयान बदले है। रेलवे दे दुशहरे तो पहला दे बयान सुन लो ते दुशहरे तो बाद दे बयान सुन लो। 22 तरीक ते 26 तरीक वाले बयान सुनियो ते विचली तस्वीर भी देख लियो, तुहानू सारी कहानी समझ आ जाएगी। कि वो मालगाड़ियों का संचालन करने देंगे उसके लिए मैं उनका धन्यवाद करता हूँ, और पंजाब को इस बात के लिए बधाई भी देता हूँ कि उन्होंने समय रहते एक इतना उत्तम निर्णय लिया है और इस आधार पर त्वरित गति से रेलवे फिरोजपुर मंडल मालगाड़ियों को संचालन प्रारंभ करने की योजना बना रहा है। मुख्य मुद्दा ये है कि या तो मुझे ऑपरेशन करना है या नहीं करना है। आप जैसा कि मैंने आपको बताया ना कि हमारा सिस्टम इतने साल पुराना है, हम समझते हैं हमें कहाँ क्या काम करना है। तो अब इस तरीके आप कभी बैठे हैं, कभी हट जाएंगे, कभी किस क्षण क्या अनसर्टेनिटी क्रिएट करेंगे, तो ऐसी स्थिति में परिचालन हो नहीं सकता, क्योंकि क्रू का लिंक होता है, पावर का लिंक होता है, सभी चीज़ों के स्टाफ का लिंक होता है। तो ये सब जो चीज़ों का लिंक है वो सब टूट जाते हैं, क्योंकि एकदम ऐसा नहीं कि कहीं पर भी कुछ भी रोक दिया और कहीं पर कुछ भी चला दिया। वड्डा सवाल इक्को पूछा जाएगा इस डिबेट के, वड्डा सवाल असीं ये पूछांगे कि खेती कानून के बहाने पंजाब लिए किहड़ा ट्रैक तैयार करन च लगी है सियासत। इस सवाल पर बहस होगी। पैनल साडा मौजूद हैगा, उन्होंने तुहाडा तारुफ करा रहा, प्रोफेसर मनजीत सिंह पोलिटिकल एनालिस्ट ने, प्रितपाल सिंह बलियावाल ये कांग्रेस के बुलारे है, तो हरियाणा ते हिमाचल प्रदेश के किसान कांग्रेस के इंचार्ज भी है, मीडिया इंचार्ज, इन्हों का भी स्वागत करते हैं असी। तो दर्शन सिंह नैनवाल ये भारतीय जनता पार्टी के बुलारे है, जगतार सिंह संघेड़ा आम आदमी पार्टी के बुलारे है, तो इन्हों का पिछोकड़ा जो मंडी बोर्ड नाल भी रहा, इस करके सद सारे मैं उन्हों का बहुत स्वागत करते हैं। सब तो पहला सवाल दर्शन सिंह नैनवाल तुहानू करना चाहूँगा। दर्शन सिंह जी, दुशहरे ते जिहड़े पुतले फूके गए सी उस करके तुसीं फैसला बदल लिया रेल गड्डियां वाला माल गड्डियां वाला? नहीं जी, वो गल नहीं है। देखो फिरोजपुर दे विच कल ट्रैक खाली होया टैंक वाली बस्ती तो, अमृतसर दे विच मन्नावल तो अज ट्रैक खाली करेगा 3 बजे। बिंडे कोले ट्रेन रोक ली, मोगे कोले इंजन रोक लिया, के जो रेलवे डिपार्टमेंट है वो सिलेक्टिव क्लीयरेंस चाहुंदा है, जो भी है वो कोई मेंटेनेंस ते जाना है, कल इंजन ने भी खाली ने भी जाना है, उन्हां नूं जाण विच रुकावट पैदा हो रही है। इस करके पंजाब गवर्नमेंट ते फेल हुई है सिस्टम नूं सही करने वास्ते। दुशहरे दा कोई इंपैक्ट तां नहीं पिया सर? दुशहरे जिहड़े पुतले फूके गए आ उहदा कोई इंपैक्ट तां नहीं गा? नहीं नहीं जी, वो कोई गल नहीं है। ये तो पहला ऑलरेडी अज देखो तुसीं मन्ना वाला अमृतसर तो अज ट्रैक खाली होया, जिन्हां दे ट्रैक ही नहीं खाली हुंदे सेफ्टी वास्ते, जिन्ना चर सारी क्लीयरेंस नहीं होंदी उन्ना चर सिलेक्टिव क्लीयरेंस चाहिए है रेलवे डिपार्टमेंट नूं। वो भी एक कर्मचारी है, साडे मुलाजम है, साडे भरा है जिन्हां ने काम करना है, उन्हां नूं भी एक सेफ्टी चाहिए है, उन्हां नूं भी एक चाहिए है वी मूरे सही दिशा उन्हां नूं मिले। सर डीआरएम साहब पहला स्वागत ही करदे, नैनवाल जी डीआरएम साहब पहला स्वागत करदे पे सीगे, उस तों बाद हुण कुछ होर बयान दे रहे हैं। सर 4-5 दिनां विच बदल क्यों गए डीआरएम साहब? जी तुसी देखो ना जी, मन्ना वाले अमृतसर अज खाली होया ट्रैक,
ਇਹ ਟਰੈਕ ਖਾਲੀ ਹੋਣਗੇ ਟ੍ਰੇਨਾਂ ਫੇਰ ਹੀ ਚੱਲਣਗੀਆਂ ਨਾ ਸਰ ਉਹ ਤਾਂ ਕਦੇ ਟ੍ਰੇਨਾਂ ਚਲਾਤੀਆਂ ਸੀ ਅਸੀਂ ਜੇ ਤੁਸੀਂ ਬਿਨਾਂ ਸੇਫਟੀ ਤੋਂ ਟ੍ਰੇਨਾਂ ਚਲਾਤੀਆਂ ਦਰਸ਼ਨ ਸਿੰਘ ਜੀ ਸਰ ਬਿਨਾਂ ਸੇਫਟੀ ਤੋਂ ਟ੍ਰੇਨਾਂ ਚਲਾਤੀਆਂ ਤੁਸੀਂ ਨਹੀਂ ਜੀ ਅਸੀਂ ਤਾਂ ਚਲਾ ਦਿਆ ਸੀ ਪਰ ਹੁਣ ਜੇ ਉਹਨਾਂ ਚ ਰੁਕਾਵਟ ਪੈਦਾ ਹੋਊ ਤਾਂ ਉਹ ਜਿੰਨੇ ਚ ਰੁਕਾਵਟ ਦੂਰ ਨਹੀਂ ਹੁੰਦੀ ਉਹਨਾਂ ਅਸੀਂ ਤਾਂ ਚਲਾਉਣ ਨੂੰ ਤਿਆਰ ਹੈ ਪਰ ਪੰਜਾਬ ਸਰਕਾਰ ਠੀਕ ਹੈ ਸਰ ਸਹੀ ਤਰੀਕੇ ਨਾਲ ਠੀਕ ਹੈ ਸਰ ਠੀਕ ਹੈ ਠੀਕ ਹੈ ਨਿਰਮਲ ਸਾਹਿਬ ਵਾਪਸ ਆਊਂਗਾ ਬਰੀਵਾਲ ਜੀ ਤੁਸੀਂ ਵੀ ਸਰ ਕਿਸਾਨਾਂ ਦਾ ਧੰਨਵਾਦ ਕਰਦੇ ਪਏ ਸੀਗੇ ਉਦੋਂ ਬਾਅਦ ਤੁਸੀਂ ਕਿਹਾ ਕਿ ਪੈਸੰਜਰ ਗੱਡੀਆਂ ਵੀ ਚਲਵਾ ਦਿਓ ਹੁਣ ਤੁਸੀਂ ਮਾਲ ਗੱਡੀਆਂ ਲਈ ਤਾਂ ਮੰਨ ਗਏ ਹੋ ਸਰ ਤੁਸੀਂ ਧੰਨਵਾਦ ਦੇ ਨਾਲ ਇਹ ਵੀ ਦੱਸ ਦਿੰਦੇ ਨਾ ਟਰੈਕ ਕਿੱਥੇ ਰੁਕੇ ਹੋਏ ਤੇ ਕਿੱਥੇ ਚੱਲਦੇ ਪਏ ਆ ਬਲੀਵਾਲ ਜੀ ਦੇਖੋ ਕੇਪੀ ਜੀ ਮੈਨੂੰ ਤਾਂ ਇਹਨਾਂ ਦੀ ਗੱਲ ਤੇ ਹਾਸਾ ਆਉਂਦਾ ਪਹਿਲਾਂ ਕਿ ਇਹਨਾਂ ਨੇ ਦੋ ਟਰੈਕਾਂ ਦੀ ਉਦਾਹਰਨ ਦਿੱਤੀ ਇੱਕ ਮਾਨਾ ਵਾਲਾ ਤੇ ਦੂਜਾ ਫਿਰੋਜ਼ਪੁਰ ਫਿਰੋਜ਼ਪੁਰ ਤੋਂ ਪਾਕਿਸਤਾਨ 20 ਕਿਲੋਮੀਟਰ ਹੈ ਮਾਨਾ ਵਾਲੇ ਤੋਂ 20-25 ਕਿਲੋਮੀਟਰ ਹੈ ਬਿਲਕੁਲ ਐਂਡ ਵਾਲੇ ਟਰੈਕਾਂ ਦੇ ਬਾਕੀ ਬਾਕੀ ਪੰਜਾਬ ਛੱਡਤਾ ਬਾਕੀ ਪੰਜਾਬ ਕਿਹਦੇ ਸਾਰੇ ਛੱਡਤਾ ਇਹਨਾਂ ਨੇ ਮੈਨੂੰ ਤਾਂ ਉਮੀਦ ਸੀ ਕਿ ਕੱਲ ਜਿਹੜਾ ਪੁਤਲੇ ਸਾੜੇ ਗਏ ਨੇ ਜਿਹੜਾ ਅੰਦਰਲਾ ਰਾਵਣ ਪੈਦਾ ਹੋਇਆ ਹੋਇਆ ਸੀ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅੰਦਰ ਮੈਨੂੰ ਉਮੀਦ ਸੀ ਕਿ ਕੱਲ ਉਹ ਭੱਜੂਗਾ ਬਟ ਉਹ ਰਾਵਣ ਅੱਜ ਹੋਰ ਵੀ ਭਿਅੰਕਰ ਰੂਪ ਲੈ ਗਿਆ ਤੇ ਪੰਜਾਬ ਦੀ ਜਿਹੜੀ ਰੇਲ ਗੱਡੀ ਦੇ ਨਾਲ ਜਿਹੜੇ ਸਾਡੇ ਇੱਥੇ ਕੰਟੇਨਰ ਸਾਡਾ ਵਪਾਰ ਸਾਡੇ ਕਿਸਾਨਾਂ ਦਾ ਉਹ ਜਾਣ ਵਾਲਾ ਪੈਂਡਿੰਗ ਪਿਆ ਸੀ ਉਹਦੀਆਂ ਵੀ ਬ੍ਰੇਕਾਂ ਲਵਾਤੀਆਂ ਇਹਨਾਂ ਨੇ ਜੋ ਕਰਦੇ ਪਏ ਬਰੀਵਾਲ ਸਾਹਿਬ ਬਰੀਵਾਲ ਸਾਹਿਬ ਇੱਕ ਮਿੰਟ ਪਲੀਜ਼ ਸਰ ਸੁਣ ਲਓ ਬਰੀਵਾਲ ਸਾਹਿਬ ਤੁਸੀਂ ਸਿਆਸਤ ਕਰ ਲਿਓ ਜਿੰਨੀ ਮਰਜ਼ੀ ਜੀਤ ਸਕੇ ਮੇਰਾ ਸਵਾਲ ਬੜਾ ਸਧਾਰਨ ਹੁੰਦਾ ਬਲੀਵਾਲ ਜੀ ਮੈਂ ਤਾਂ ਸਵਾਲ ਤੁਹਾਨੂੰ ਇਹ ਕੀਤਾ ਕਿਸਾਨਾਂ ਦਾ ਧੰਨਵਾਦ ਕਰਨ ਲੱਗਾ ਤੁਸੀਂ ਇਹ ਵੀ ਦੱਸ ਦਿੰਦੇ ਨਾਲ ਕਿੱਥੋਂ ਟਰੈਕ ਖਾਲੀ ਹੈ ਤੇ ਕਿੱਥੋਂ ਭਰੇ ਆ ਸਰ ਕਿਉਂ ਨਹੀਂ ਦੱਸਦੇ ਪਏ ਤੁਸੀਂ ਗੱਲ ਇਹ ਹੈ ਕਿ ਦੋ ਕਿਸਾਨ ਯੂਨੀਅਨਸ ਨੇ ਇਹ ਕਿਹਾ ਸੀ ਕਿ ਅੰਮ੍ਰਿਤਸਰ ਵਾਲੇ ਨੇ ਤੇ ਫਿਰੋਜ਼ਪੁਰ ਵਾਲੇ ਨੇ ਇਹਨਾਂ ਨੂੰ ਪਤਾ ਹੀ ਹੈ ਜਿਹੜੇ ਗੱਡੀਆਂ ਚਲਾਉਂਦੇ ਆ ਟਰੈਕ ਦਾ ਸਿਗਨਲ ਦਿੰਦੇ ਆ ਕਿੱਥੋਂ ਟਰੈਕ ਕਲੀਅਰ ਆ ਕਿੱਥੋਂ ਨਹੀਂ ਕਿਤੇ ਗਾਹ ਮੱਝ ਆ ਜਾਂਦੀ ਹੈ ਤਾਂ ਉਹਨਾਂ ਨੂੰ ਇਹਨਾਂ ਨੂੰ ਤਾਂ ਉਹ ਵੀ ਪਤਾ ਲੱਗ ਜਾਂਦਾ ਕਿ ਉੱਥੇ ਆ ਕੇ ਐਕਸੀਡੈਂਟ ਹੋ ਗਿਆ ਗਾਹ ਮੱਝ ਦਾ ਤਾਂ ਵੀ ਗੱਡੀਆਂ ਰੋਕ ਦਿੰਦੇ ਆ ਤੇ ਇਹ ਨੀ ਪਤਾ ਲੱਗਿਆ ਕਿਸਾਨ ਬੈਠੇ ਨੇ ਉੱਥੇ ਬਹਾਨੇ ਪੰਜਾਬ ਲਈ ਕਿਹੜਾ ਟਰੈਕ ਤਿਆਰ ਕਰਨ ਵਿੱਚ ਲੱਗੀ ਸਿਆਸਤ ਜਗਤਾਰ ਸਿੰਘ ਸੰਘੇੜਾ ਅਕਾਲੀ ਦਲ ਤਾਂ ਕਹਿੰਦਾ ਕਿ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਮਿਲ ਕੇ ਸਭ ਕੁਛ ਰੋਕ ਰਹੀ ਹੈ ਸੰਘੇੜਾ ਸਾਹਿਬ ਆਮ ਆਦਮੀ ਪਾਰਟੀ ਕਹਿੰਦੀ ਹੈ ਕੇਂਦਰ ਸਰਕਾਰ ਬਦਲਾਖੋਰੀ ਕਰ ਰਹੀ ਹੈ ਸੰਘੇੜਾ ਸਾਹਿਬ ਕੋਈ ਵੱਖਰਾ ਪ੍ਰਤੀਕਰਮ ਹੈ ਤੁਹਾਡੇ ਕੋਲ ਇਸ ਤੋਂ ਇਲਾਵਾ ਦੇਖੋ ਬਦਲਾਖੋਰੀ ਦਿਸ ਰਹੀ ਹੈ ਅਸੀਂ ਤਾਂ ਹੀ ਕਿਹਾ ਕੋਲੋਂ ਥੋੜੀ ਲਾ ਕੇ ਕਿਹਾ ਇਹ ਬਿਲਕੁਲ ਹਿਟਲਰ ਸ਼ਾਹੀ ਹੈ ਬਿਲਕੁਲ ਡਿਕਟੇਟਰਸ਼ਿਪ ਆ ਰਹੀ ਹੈ ਜੋ ਇਹਨਾਂ ਦਾ ਹੈਗਾ ਦੇਖੋ ਤੁਸੀਂ ਕਲੀਅਰ ਕੱਟ ਦੇਖੋ ਵੀ ਭਾਵੇਂ ਦਰਸ਼ਨ ਸਿੰਘ ਜੀ ਇੱਥੇ ਕੁਛ ਹੋਰ ਕਹਿ ਰਹੇ ਨੇ ਪਰ ਨੇਤਾਵਾਂ ਦੇ ਬਿਆਨ ਆਏ ਆ ਜਿੱਦਾਂ ਬਰੀਵਾਲ ਸਾਹਿਬ ਨੇ ਵੀ ਦੱਸਿਆ ਆ ਵੀ ਇੱਕ ਦੋ ਥਾਵਾਂ ਤੇ ਜੇ ਕੋਈ ਮਾਈਨਰ ਪ੍ਰੋਬਲਮ ਆ ਇਹ ਥੋੜੀ ਆ ਵੀ ਸਾਰਾ ਆਪਰੇਸ਼ਨ ਤੁਸੀਂ ਸਸਪੈਂਡ ਕਰ ਦਿਓ ਜਿਹੜਾ ਰੇਲਵੇ ਦਾ ਡਿਪਾਰਟਮੈਂਟ ਹੈ ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ ਸਾਰੀਆਂ ਗੱਡੀਆਂ ਪੰਜਾਬ ਚ ਪੰਜਾਬ ਲਈ ਮੁਅੱਤਲ ਕੀਤੀਆਂ ਗਈਆਂ ਔਰ ਜ਼ੁਬਾਨੀ ਹੁਕਮਾਂ ਰਾਹੀਂ ਇਹ ਇੱਕ ਬਦਲਾਖੋਰੀ ਹੈ ਤਰਨ ਚੁੱਗ ਜੀ ਦੀ ਗੱਲ ਨੀ ਤੁਸੀਂ ਸੁਣੀ ਹੈਗੀ ਉਹ ਕਹਿ ਰਹੇ FIR ਕਰੋ ਜਿਹੜੇ ਪੁਤਲੇ ਫੂਕਦੇ ਆ ਜਿੱਧਰੋਂ ਸੇਕ ਲੱਗਿਆ ਕਿਉਂਕਿ ਪੰਜਾਬ ਦੇ ਸਾਰੇ ਲੋਕਾਂ ਨੇ ਸਮੇਤ ਕਿਸਾਨ ਸਾਰੇ ਲੋਕਾਂ ਨੇ ਇਕੱਠੇ ਹੋ ਕੇ 1100 ਪਿੰਡਾਂ ਚ ਤੇ 100 ਸ਼ਹਿਰਾਂ ਦੇ ਵਿੱਚ ਕਸਬਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਰਲ ਕੇ ਆਪਣਾ ਰਾਵਣ ਦੇ ਮੇਘਨਾਥ ਦੇ ਤੇ ਕੁੰਭਕਰਨ ਦੇ ਪੁਤਲੇ ਫੂਕੇ ਆ ਉਹਨਾਂ ਦੀ ਪੈਰਲ ਫੂਕਦੇ ਹੁੰਦੇ ਸੀਗੇ ਪਹਿਲਾਂ ਹੁਣ ਮੋਦੀ ਜੀ ਦੇ ਅਡਾਨੀ ਦੇ ਤੇ ਅੰਬਾਨੀ ਦੇ ਫੂਕੇ ਆ ਔਰ ਉਹਦੇ ਨਾਲ ਬਜਾਏ ਪੋਜ਼ਿਟਿਵ ਅਸਰ ਹੋਣ ਦੇ ਕਿਉਂਕਿ ਲੋਕਾਂ ਨੇ ਰੋਸ ਕੀਤਾ ਆ ਇੱਕ ਤਰੀਕਾ ਆ ਰੋਸ ਕਰਨ ਦਾ ਪਰ ਇਹ ਐਗਜ਼ੈਂਪਲਰੀ ਰੋਸ ਆ ਕਿ ਇਦਾਂ ਹਿਸਟਰੀ ਚ ਕਦੀ ਵੀ ਨਹੀਂ ਹੋਇਆ ਕਿ ਰਾਵਣ ਦੀ ਜਗ੍ਹਾ ਪ੍ਰਧਾਨ ਮੰਤਰੀ ਦੇ ਪੁਗਲੇ ਪੁਤਲੇ ਫੂਕੇ ਹੋਣ ਉਹ ਤਰਨਚੁਗ ਜੀ ਕਹਿੰਦੇ ਇਹਨਾਂ ਦੀ FIR ਦਰਜ ਕਰੋ ਕਾਹਦੀ FIR ਬਈ ਜਦੋਂ ਮਰਜ਼ੀ ਕਿਹਾ ਦੇਸ਼ ਧਰੋਹੀ ਕਹਿ ਦਿੰਦੇ ਹੋ ਤੁਸੀਂ ਸੋ ਇਹ ਫਰਸਟ੍ਰੇਸ਼ਨ ਕੱਢ ਰਹੇ ਆ ਪੰਜਾਬੀਆਂ ਨੂੰ ਸਬਕ ਸਿਖਾ ਰਹੇ ਆ ਕਿਸਾਨਾਂ ਨੂੰ ਸਬਕ ਸਿਖਾ ਰਹੇ ਆ ਠੀਕ ਹੈ ਮਿਸਟਰ ਸਿੰਘ ਜੀ ਮੈਂ ਵਾਪਸ ਆਊਂਗਾ ਤੁਹਾਨੂੰ ਇਹੀ ਲੱਗਦਾ ਕਿ ਦੁਸਹਿਰੇ ਦਾ ਹੀ ਇਹ ਸਾਰਾ ਅਸਰ ਹੈ ਦੇਖੋ ਇੱਕ ਗੱਲ ਤੇ ਮੈਨੂੰ ਵੀ ਲੱਗਦੀ ਹੈ ਕਿ ਇੰਨੇ ਰੌਲੇ ਰੱਪੇ ਤੋਂ ਬਾਅਦ ਇੰਨੇ ਪ੍ਰੋਟੈਸਟ ਤੋਂ ਬਾਅਦ ਕੋਈ ਛੋਟੀ ਗੱਲ ਹੈ ਕਿ ਇੰਨੀ ਦੇਰ ਤੱਕ ਰੇਲਵੇ ਬੰਦ ਰਹੇ ਜਦੋਂ ਰੇਲਵੇ ਖੁੱਲੀ ਖੁੱਲੀ ਆ ਕਿਸਾਨਾਂ ਨੇ ਤੇ ਪ੍ਰੋਟੈਸਟ ਦੇ ਤੌਰ ਤੇ ਕੀਤਾ ਹੁਣ
ਕੀ ਹੁਣ ਪ੍ਰਧਾਨ ਮੰਤਰੀ ਕਿਸਾਨਾਂ ਦੇ ਪ੍ਰੋਟੈਸਟ ਦੇ ਵਿਰੁੱਧ ਬਰਾਬਰ ਦਾ ਆਪਣਾ ਪ੍ਰੋਟੈਸਟ ਕਰਨਾ ਚਾਹੁੰਦੇ ਆ? ਨਹੀਂ, ਪ੍ਰਸਮਜੀਤ ਸਿੰਘ ਤੁਸੀਂ ਠੀਕ ਹੈ, ਤੁਹਾਡੀ ਤੁਹਾਡੀ ਗੱਲ ਦੇ ਵਿੱਚ ਵਜ਼ਨ ਹੈ। ਪ੍ਰਸਮਜੀਤ, ਮੇਰਾ ਸਵਾਲ ਇਹ ਹੈ, ਸੂਬਾ ਸਰਕਾਰ ਜਦੋਂ ਕਿਸਾਨਾਂ ਦਾ ਧੰਨਵਾਦ ਕਰਦੀ ਹੈ, ਜਦੋਂ ਉਹਨਾਂ ਨੂੰ ਕਹਿੰਦੀ ਹੈ ਤੁਸੀਂ ਪੈਸੰਜਰ ਗੱਡੀਆਂ ਵੀ ਚੱਲਣ ਦਿਓ, ਉਦੋਂ ਸਰ ਉਹ ਦੱਸ ਸਕਦੇ ਸੀ ਕਿਹੜੇ ਟਰੈਕ ਹੈ ਜਿਹੜੇ ਉਹ ਅਜੇ ਕਿਸਾਨਾਂ ਨੇ ਨਹੀਂ ਖਾਲੀ ਕੀਤੇ, ਉਹ ਦੱਸ ਸਕਦੇ ਸੀ ਕਿ ਨਹੀਂ ਦੱਸ ਸਕਦੇ? ਸੂਬਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਨਹੀਂ ਬਣਦੀ ਸੀ? ਪ੍ਰਸਮਜੀਤ ਸਿੰਘ, ਨਹੀਂ ਨਹੀਂ, ਕੇਪੀ ਸਿੰਘ ਜੀ ਇਹੋ ਜੀ ਕੋਈ ਗੱਲ ਨਹੀਂ ਹੈਗੀ। ਸਿਰਫ ਦੋ ਜਗ੍ਹਾ ਦੇ ਬਣਾ ਵਾਲੀ, ਮੈਂ ਇੱਥੇ ਬੈਠਣ ਤੋਂ ਪਹਿਲਾਂ ਮੈਂ ਕਿਸਾਨ ਲੀਡਰਾਂ ਦੇ ਨਾਲ ਗੱਲਬਾਤ ਕੀਤੀ, ਮੈਂ ਕਿਹਾ ਤੁਸੀਂ ਕਿਉਂ ਟਰੈਕ ਰੋਕੇ ਹੋਏ ਆ, ਕੀ ਗੱਲ ਹੋਈ ਆ? ਉਹ ਕਹਿੰਦੇ ਅਸੀਂ ਤੇ ਕੋਈ ਟਰੈਕ ਰੋਕਿਆ ਹੀ ਨਹੀਂ, ਜੰਮੂ ਤੱਕ ਸਾਰੇ ਮੇਨ ਟਰੈਕ ਖਾਲੀ ਹੈ। ਉਹ ਰਾਜਪੁਰੇ ਦਾ ਜਿਹੜਾ ਹੈਗਾ ਥਰਮਲ ਪਲਾਂਟ, ਉਹਨੂੰ ਜਿਹੜੀ ਸਾਈਡ ਨੂੰ ਲਾਈਨ ਜਾਂਦੀ ਆ ਉਹਦੇ ਤੇ ਬੈਠੇ ਸੀ ਬਣਾ ਵਾਲੀ ਦੇ ਵਿੱਚ, ਬਾਕੀ ਤੇ ਸਾਰੀ ਜਗ੍ਹਾ ਕੋਈ ਟਰੈਕ ਉਸ ਕਿਸਮ ਦੇ, ਸਾਰੇ ਪੰਜਾਬ ਦੇ ਟਰੈਕ ਖਾਲੀ ਆ, ਮੇਨ ਟਰੈਕ ਕਿਤੇ ਕੋਈ ਗੱਡੀ ਰੋਕਣ ਦੀ, ਅੰਮ੍ਰਿਤਸਰ ਜਾਏ, ਬਠਿੰਡੇ ਜਾਏ, ਕਿਤੇ ਜਾਏ, ਸਭ ਜਗ੍ਹਾ। ਜੇ ਕਿਤੇ ਇੱਕ ਦੋ ਜਗ੍ਹਾ ਹੈਗੀ ਆ ਤੇ ਉਹ ਨੈਗੋਸ਼ੀਏਟ ਕੀਤਾ ਜਾ ਸਕਦਾ, ਤੁਸੀਂ ਸਾਰੇ ਪੰਜਾਬ ਨੂੰ ਕਿਹੜੀ ਗੱਲ ਦੀ ਸਜ਼ਾ ਦਿੰਦੇ ਆ ਵੀ ਤਾਂ ਕਿ ਕਿਸਾਨ ਦੁਬਾਰਾ ਮੁੜ ਕੇ ਭੜਕ ਕੇ ਉੱਥੇ ਬੈਠ ਜਾਣ, ਜਾ ਕੇ ਸ਼ੰਭੂ ਮੋਰਚੇ ਦੇ ਉੱਤੇ ਜਾ ਕੇ, ਇੰਜ ਨਹੀਂ ਚਾਹੀਦਾ ਹੈਗਾ। ਜੇ ਕੋਈ ਹੁਣ ਢਿੱਲ ਮੱਠ ਹੋਈ ਆ ਤੇ ਜਿਹੜੇ ਪ੍ਰਧਾਨ ਮੰਤਰੀ ਆ ਜਾਂ ਸਾਡੇ ਜਿਹੜੇ ਬਾਕੀ ਰੇਲਵੇ ਮੰਤਰੀ ਆ, ਉਹਨਾਂ ਨੂੰ ਇੱਕਦਮ ਕਦਮ 10 ਕਦਮ ਅੱਗੇ ਆਉਣਾ ਚਾਹੀਦਾ। ਜੇ ਪੰਜਾਬ ਦੇ ਕਿਸਾਨ 5 ਕਦਮ ਅੱਗੇ ਆਉਂਦੇ ਆ ਤੇ ਉਹਨਾਂ ਨੇ ਉਲਟਾ ਹੋਰ ਉਹਨਾਂ ਨੇ, ਜੇ ਦੇਖੋ ਜਿਹੜੀ ਟਰਾਂਸਪੋਰਟ ਆ ਸ਼ਹਿਰ ਆ ਗਿਆ, ਕੀ ਦਮ ਘੁੱਟ ਕੇ ਮਾਰਨਾ ਚਾਹੁੰਦੇ ਆ ਪੰਜਾਬੀਆਂ ਨੂੰ? ਇਹ ਬਿਲਕੁਲ ਮਾੜੀ ਗੱਲ ਹੈਗੀ ਆ। ਉਹਨਾਂ ਨੂੰ ਵਿਰੋਧਤਾ ਚ ਆਉਣ ਦੀ ਜਗ੍ਹਾ, ਕਨਫਲਿਕਟ ਨੂੰ ਹੋਰ ਤਿੱਖਾ ਕਰਨ ਦੀ ਜਗ੍ਹਾ, ਇਸ ਨੂੰ ਸਮਰਜ ਕਰਨਾ ਚਾਹੀਦਾ। ਮੈਂ ਅੱਜ ਤੁਹਾਡੀ ਟੀਵੀ ਤੇ ਗੱਲ ਬਿਲਕੁਲ ਸਾਫ ਸ਼ਬਦਾਂ ਚ ਕਹਿਣਾ ਕਿ ਜਿਸ ਕਿਸਮ ਦਾ ਗੁੱਸਾ ਬੱਚਿਆਂ ਤੱਕ ਚਲਾ ਗਿਆ, 5-5, 6-6, 7-7 ਸਾਲ ਦੇ ਬੱਚੇ ਪੁਤਲੇ ਫੂਕ ਕੇ ਮੋਦੀ ਮੁਰਦਾਬਾਦ, ਜੇ ਉਹਦੇ ਪਿੰਡੋ ਪਿੰਡੀ ਨਾਰੇ ਲਾ ਰਹੇ ਆ, ਕੱਲ ਨੂੰ ਕਿਹੋ ਜਿਹੀ ਜਨਰੇਸ਼ਨ ਪੈਦਾ ਹੋ ਰਹੀ ਹੈ? ਇਹ ਪੰਜਾਬ ਨੂੰ ਦੇਸ਼ ਦੇ ਨਾਲ ਇਕੱਠਾ ਰੱਖਣਾ ਮੁਸ਼ਕਲ ਹੋ ਜੂ। ਮੋਦੀ ਜੀ ਦੇ ਪਤਾ ਨਹੀਂ ਦਿਮਾਗ 'ਚ ਤੂੜੀ ਭਰੀ ਆ ਕਿ ਕੀ ਆ, ਦੇਖ ਨਹੀਂ ਪਾ ਰਹੇ। ਮੈਂ ਲੱਗਦਾ ਤੁਸੀਂ ਬਹੁਤ ਵੱਡਾ ਇਹ ਬਿਆਨ ਦੇ ਰਹੇ ਹੋ ਪ੍ਰਸਮਜੀਤ ਸਿੰਘ, ਜਿਹੜਾ ਤੁਸੀਂ ਵੀਡੀਓ ਜਗ੍ਹਾ ਜਗ੍ਹਾ ਦੇਖੋ, ਜਿਹੜੇ ਤੁਸੀਂ ਲਾਸਟ ਲਾਈਨ ਕਹਿ ਰਹੇ ਹੋ ਪ੍ਰਸਮਜੀਤ ਸਿੰਘ, ਮੈਂ ਕੱਲ ਆਪ ਇੱਕ ਮਜ਼ਾਰੇ 'ਚ ਸ਼ਾਮਲ ਸੀਗਾ ਜਿਹੜਾ ਇੱਥੇ ਚੰਡੀਗੜ੍ਹ ਦੇ ਬਾਹਰ ਸੀ, ਮੈਨੂੰ ਉਹਨਾਂ ਨੇ ਇਨਵਾਈਟ ਕੀਤਾ। 8 ਸਾਲ ਦੇ ਬੱਚੇ ਨੇ ਇਹੋ ਜੀ ਕਵਿਤਾ ਪੜ੍ਹੀ ਕਿ ਮੈਂ ਹੈਰਾਨ ਰਹਿ ਗਿਆ ਕਿ ਇਹ ਬੱਚੇ ਕੱਲ ਨੂੰ ਜਦੋਂ ਜਵਾਨ ਹੋਣਗੇ, 10 ਸਾਲਾਂ ਬਾਅਦ 18 ਸਾਲ ਦਾ ਬੱਚਾ ਹੋਊਗਾ, ਉਹ ਤੇ ਕਦੀ ਵੀ ਇੰਟੀਗ੍ਰੇਟ ਇਸ ਭਾਰਤ ਦੇ ਨਾਲ ਹੋਣ ਲਈ ਸੋਚ ਵੀ ਨਹੀਂ ਸਕਦਾ। ਇਹ ਬੜੀ ਮਾੜੀ ਗੱਲ ਹੈ। ਇਸ ਗੱਲ ਨੂੰ ਸਾਰਾ ਬੜੇ ਐਮੀਕੇਬਲੀ ਲੌਂਗ ਰਨ 'ਚ ਇੰਟੀਗ੍ਰੇਸ਼ਨ ਦੇਸ਼ ਦੀ ਇਕੱਠੇ ਰੱਖਣ ਦੇ ਵਿੱਚ ਸੋਚਣਾ ਚਾਹੀਦਾ। ਪ੍ਰਧਾਨ ਮੰਤਰੀ ਜੀ ਕੁਛ ਨਹੀਂ ਸੋਚ ਰਹੇ। ਦਰਸ਼ਨ ਸਿੰਘ ਨੈਣਵਾਲ, ਤੁਸੀਂ ਪੰਜਾਬ 'ਚ ਰਹਿੰਦੇ ਹੋ, ਦਰਸ਼ਨ ਸਿੰਘ ਜੀ ਤੁਸੀਂ ਆਪਣੀ ਕੇਂਦਰ ਲੀਡਰਸ਼ਿਪ ਨੂੰ ਇਹ ਸੁਨੇਹਾ ਦੇ ਸਕਦੇ ਹੋ? ਪ੍ਰਸਮਜੀਤ ਸਿੰਘ ਜਿਹੜੀ ਗੱਲ ਇੱਥੇ ਚੱਕਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਆ ਕਿ ਇੰਟੀਗ੍ਰੇਸ਼ਨ ਤੇ ਸਰ ਖਤਰਾ ਪੈਦਾ ਹੋ ਜਾਵੇਗਾ, ਦਰਸ਼ਨ ਨੈਣਵਾਲ ਤੁਹਾਨੂੰ ਲੱਗਦਾ ਇੰਟੀਗ੍ਰੇਸ਼ਨ ਤੇ ਖਤਰਾ ਪੈਦਾ ਹੋ ਜਾਊਗਾ? ਨਹੀਂ ਨਹੀਂ ਜੀ, ਇਹ ਗੱਲਾਂ ਦੇਖੋ, ਅਸੀਂ ਮਨਜੀਤ ਸਿੰਘ ਜੀ ਜੋ ਗੱਲਾਂ ਕਰੀਆਂ ਮੈਂ ਉਹਨਾਂ ਦੇ ਹੱਕ 'ਚ ਨਹੀਂ ਹੈ। ਦੇਖੋ ਅੱਜ ਗੱਲ ਆਪਾਂ ਕਰ ਰਹੇ ਹਾਂ ਰੇਲਵੇ ਟਰੈਕ ਦੀ, ਰੇਲਵੇ ਟਰੈਕ ਜਿੰਨਾ ਚਿਰ ਖਾਲੀ ਨਹੀਂ ਹੋਣਗੇ, ਸਿਲੈਕਟਿਵ ਕਲੀਅਰੈਂਸ ਰੇਲਵੇ ਡਿਪਾਰਟਮੈਂਟ ਨੂੰ ਮਿਲੂਗਾ ਨਹੀਂ, ਰਸਤੇ 'ਚ ਕੋਈ ਐਕਸੀਡੈਂਟ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਹੈ? ਇਹ ਪੰਜਾਬ ਸਰਕਾਰ ਦਾ। ਦਰਸ਼ਨ ਸਿੰਘ ਨੈਣਵਾਲ ਜੀ, ਇਹ ਉਹੀ ਦੁਸਹਿਰਾ ਜਿੰਦੇ ਮੌਕੇ ਇੱਕ ਐਕਸੀਡੈਂਟ ਹੋਇਆ ਸੀਗਾ ਅੰਮ੍ਰਿਤਸਰ ਦੇ ਵਿੱਚ, ਤੁਸੀਂ ਉਦੋਂ ਕੀ ਕਰ ਲਿਆ ਸਰ? ਹੁਣ ਤੀਕਰ ਕੀ ਕੀਤਾ ਜੀ? ਹੁਣ ਤੀਕਰ ਮੈਨੂੰ ਦੱਸ ਦਿਓ ਸਰ। ਉਹ ਦੇਖੋ ਜੀ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ, ਪੰਜਾਬ ਸਰਕਾਰ ਨੇ ਸਰ, ਪੰਜਾਬ ਸਰਕਾਰ ਕਹਿ ਰਹੀ ਹੈ ਸਰ, ਪੰਜਾਬ ਦਾ ਮੁੱਖ ਮੰਤਰੀ ਸਰ, ਇੱਕ ਮਿੰਟ ਦਰਸ਼ਨ ਨੈਣਵਾਲ ਜੀ, ਪੰਜਾਬ ਦਾ ਮੁੱਖ ਮੰਤਰੀ ਝੂਠ ਬੋਲਦਾ ਪਿਆ ਸਰ, ਪ੍ਰੈਸ ਰਿਲੀਜ਼ ਦੇ ਵਿੱਚ ਉਹ ਕਲੀਅਰ ਕੱਟ ਲਿਖਦੇ ਪਏ ਆ ਕਿ ਕਿੰਨੇ ਟਰੈਕ ਖਾਲੀ ਹੈ ਤੇ ਕਿੰਨੇ ਨਹੀਂ ਖਾਲੀ, ਮੇਰੇ ਕੋਲ ਪ੍ਰੈਸ ਰਿਲੀਜ਼ ਆ ਗਈ ਹੈ। ਦਰਸ਼ਨ ਜੀ ਦੇਖੋ ਜੀ, ਅਸੀਂ ਰੇਲਵੇ ਟਰੈਕ ਤੇ ਜੋ ਕਲੀਅਰੈਂਸ ਜਦੋਂ ਮਿਲ ਜੂ, ਟ੍ਰੇਨਾਂ ਚਲਾਉਣ ਨੂੰ ਤਿਆਰ ਆ। ਆਪਾਂ ਕਿਹੜੇ ਐਕਸੀਡੈਂਟ ਕਹਿ ਕੇ ਸਰ ਸਰਕਾਰ ਡਰਾ ਰਹੇ ਆ? ਦਰਸ਼ਨ ਸਿੰਘ ਜੀ, ਆਪਾਂ ਕਿਹੜੇ ਐਕਸੀਡੈਂਟ ਕਹਿ ਕੇ ਪੰਜਾਬ ਦੀ ਆਵਾਮ ਨੂੰ ਡਰਾਉਣ ਵਿੱਚ ਲੱਗੇ ਹੋ? ਦਰਸ਼ਨ ਸਿੰਘ ਜੀ, ਨਹੀਂ ਨਹੀਂ, ਅਸੀਂ ਡਰਾਉਣ ਨਹੀਂ ਲੱਗੇ ਜੀ, ਅਸੀਂ ਕਹਿੰਦੇ ਆ ਸਿਲੈਕਟ ਕਲੀਅਰੈਂਸ ਮਿਲੇ ਰੇਲਵੇ ਡਿਪਾਰਟਮੈਂਟ ਨੂੰ, ਕੱਲ ਨੂੰ ਕੋਈ ਹਾਦਸਾ ਵਾਪਰ ਜਾਂਦਾ ਉਹਦਾ ਕੋਈ ਜ਼ਿੰਮੇਵਾਰ ਰੇਲਵੇ ਡਿਪਾਰਟਮੈਂਟ ਪ੍ਰਿੰਸੀਪਲ ਸਿੰਘ ਬਲੀਵਾਲ, ਠੀਕ ਹੈ, ਪ੍ਰਿੰਸੀਪਲ ਸਿੰਘ ਬਲੀਵਾਲ, ਠੀਕ ਹੈ ਸਰ। ਕਰਕੇ ਪੰਜਾਬ ਸਰਕਾਰ ਦਾ ਫਰਜ਼ ਬਣਦਾ ਕਿਸਾਨਾਂ ਨੇ ਟਰੈਕ ਖਾਲੀ ਕਰਤੇ, ਪਰ ਪੰਜਾਬ ਸਰਕਾਰ ਦਾ ਫਰਜ਼ ਬਣਦਾ ਸਾਰੀਆਂ ਚੀਜ਼ਾਂ ਦਾ ਕਲੀਅਰੈਂਸ ਕਰਕੇ ਇਹਨਾਂ ਨੂੰ ਰੇਲਵੇ ਡਿਪਾਰਟਮੈਂਟ ਨੂੰ ਦੇਵੇ, ਤਾਂ ਕਿ ਅਸੀਂ ਰੇਲਵੇ। ਪ੍ਰਿੰਸੀਪਲ ਸਿੰਘ ਜੀ, ਠੀਕ ਹੈ ਦਰਸ਼ਨ ਸਿੰਘ ਜੀ ਸਰ, ਠੀਕ ਹੈ ਦਰਸ਼ਨ ਸਿੰਘ ਜੀ, ਤੁਹਾਡਾ ਆਰਗੂਮੈਂਟ ਆ ਗਿਆ। ਪ੍ਰਿੰਸੀਪਲ ਸਿੰਘ ਜੀ, ਸੂਈ ਤੁਹਾਡੇ ਤੇ ਅਟਕੀ ਹੋਈ ਹੈ ਕਿ ਤੁਸੀਂ ਕਲੀਅਰੈਂਸ ਦੀ ਲਿਖ ਕੇ ਨਹੀਂ ਦਿੰਦੇ ਪਏ ਵੀ ਕਲੀਅਰੈਂਸ ਹੋ ਗਈ ਆ ਕਿ ਨਹੀਂ ਹੋ ਗਈ। ਬੇਨਤੀ ਇਹ ਆ ਕਿ ਜਿਹੜਾ ਰੇਲਵੇ ਦੇ DRM ਦਾ ਪ੍ਰੈਸ ਨੋਟ ਆਇਆ ਨਾ, ਉਹਨਾਂ ਨੇ ਆਖਿਆ ਕਿ 176 ਗੱਡੀਆਂ ਜਾ ਚੁੱਕੀਆਂ, ਮਾਲ ਗੱਡੀਆਂ, ਉਹ ਬਿਨਾਂ ਕਲੀਅਰੈਂਸ ਦੇ ਚਲੀਆਂ ਗਈਆਂ। ਇਹਨਾਂ ਦੀ ਨੀਅਤ ਤੇ ਨੀਤੀ ਦੇ ਵਿੱਚ ਖੋਟ ਆ ਕੇਪੀ ਜੀ। ਕਰੋਨਾ ਦੇ ਦੌਰਾਨ ਜਦੋਂ ਹਿੰਦੁਸਤਾਨ ਬਿਲਕੁਲ ਸ਼ਟਡਾਊਨ ਕਰਤਾ ਸੀ, ਰੇਲਵੇ ਬੰਦ ਕਰਤੀ ਸੀ, ਉਦੋਂ ਕਿੱਥੇ ਗਿਆ ਸੀਗਾ? ਇੱਕ ਫੈਸਲਾ ਹੀ ਸੀਗਾ, ਹੁਣ ਵੀ ਕੀ ਹੋ ਗਿਆ?
मैं एक बढ़िया एग्जाम्पल दिखाई सीधी सीधी मैं तो अगे अगर मैं 2 मिनट का क्लीयरली टाइम दो तो मैं थोड़ा दसा बोलो बोलो अपना आर डी एफ फंड आता सानू 938 करोड़ रुपया जाता हिमाचल प्रदेश नू सानू आता 650 करोड़ सीधी मैं तो कहना मतरेई मां तो भी अगे वाला काम शुरू करता हूं पिछे एक्ट ऑफ गॉड वाली मंत्री ने दिते पैसे 450 करोड़ रुपया दिता हिमाचल नू सानू दिता 200 करोड़ हुण 16 राज्यां दा जीएसटी जारी करता पंजाब दा 9600 करोड़ फिर खा गए फिर भुल गए किन्ना क मतरेई मां वाला शुरू करनगे मैं तो कल कहा कि कल रावण सड़े ने मैनू उम्मीद सी कि रावण सड़न तो बाद रूह चली जाऊगी रावण दी बाहर पर ओह भी नहीं गई उहदा होर भयानक रूप लैके जांदी आ पर किसान इस दे नाल डट के मुकाबला करदे पए असीं कोई इहनां नूं डरन वाले नहीं हैगे पंजाब दी सरकार नाल खड़ी आ अज दी डेट एक करी इहनां नूं किसानां नूं विचोलिया आख दिंदे आ विचोलिया मैं एक एग्जाम्पल देनी चाहुंदा तुहाडे चैनल ते आस्ट्रेलिया गए सी प्रधानमंत्री जी नाल उहनां दे गए सी अडानी जी ते डील कौन करा के आया आस्ट्रेलिया गवर्नमेंट ते अडानी दी प्रधानमंत्री मुख प्रधानमंत्री मोदी जी ते विचोलिया कौन होया आपे जान लो उदू बाद रफेल की डील हुई विचोलिया कौन होया सारे हिंदुस्तान नू पता सो मैनू इन्हां दे जिहड़े इन्हां दीआं भावनावां ने बीजेपी वालिआं दीआं उन्हां दे विच बहुत ही खोटा ने यह पंजाब नू जिहड़ा इन्हां दा ढिड दुखदा है कि क्यों हिंदुस्तान रोटी खांदा है अज हिंदुस्तान दे हालात दा पाकिस्तान नालों ज्यादा भुखमरी साढ़े हो गई बांग्लादेश नालों ज्यादा भुखमरी साढ़े हो गई इन्हां दे रिकॉर्ड्स कहिंदे आ बलीवाल जी बलीवाल जी बलीवाल जी ਤੁਸੀਂ ਕਿਹਾ 176 ਗੱਡੀਆਂ 173 ਗੱਡੀਆਂ ਦਾ ਪ੍ਰੈਸ ਰਿਲੀਜ਼ ਦੇ ਵਿੱਚ ਹੈਗਾ ਚਲੋ ਮੇਰਾ ਸਵਾਲ ਇਹ ਹੈ ਬਲੀਵਾਲ ਜੀ ਉਹ ਜਿਹੜੇ DRM ਸਾਹਿਬ ਇਹ ਵੀ ਕਹਿ ਰਹੇ ਹੈ ਕਿ ਰੋਮਾਣਾ ਅਲਬੇਲ ਸਿੰਘ ਅਤੇ ਇੱਕ ਖਾਲੀ ਰੈਕ ਨੂੰ ਰੋਕਿਆ ਗਿਆ ਸੀ ਰੋਮਾਣਾ ਅਲਬੇਲ ਸਿੰਘ ਤੁਹਾਨੂੰ ਜਗ੍ਹਾ ਪਤਾ ਨਾ ਸਰ ਫਿਰੋਜ਼ਪੁਰ ਡਿਵੀਜ਼ਨ ਦੇ ਨਾਲ ਹੀ ਹੈ ਸਰ ਉਹ ਜਿੱਥੇ ਫਿਰੋਜ਼ਪੁਰ ਦਾ ਰੇਲਵੇ ਸਟੇਸ਼ਨ ਹੈ ਨੇੜੇ ਹੀ ਹੈ ਸਰ ਰੋਮਾਣਾ ਅਲਬੇਲ ਸਿੰਘ ਉੱਥੋਂ ਦਾ ਕਹਿ ਰਹੇ ਰੋਮਾਣਾ ਅਲਬੇਲ ਸਿੰਘ ਖਾਲੀ ਰੈਕ ਨੂੰ ਰੋਕਿਆ ਗਿਆ ਸੀਗਾ ਇਹਦਾ ਕੀ ਜਵਾਬ ਦਿਓਗੇ ਬਲੀਵਾਲ ਜੀ ਦੇਖੋ ਮੇਰੀ ਗੱਲ ਬੇਨਤੀ ਇਹ ਹੈ ਕਿ ਕਿਹਨੇ ਰੋਕਿਆ ਕੀ ਨਹੀਂ ਰੋਕਿਆ ਜਿਹੜੀ ਰੇਲਵੇ ਪੁਲਿਸ ਉਹਨਾਂ ਕੋਲ ਵੀ ਹੈਗੀ ਆ ਅਗਰ ਕੋਈ ਐਸਾ ਇੰਸੀਡੈਂਟ ਹੋਇਆ ਇੱਕ ਅੱਧੇ ਦੀ ਮੈਂ ਉਹੀ ਗੱਲ ਕਰਦਾ ਕਿ ਗਾਂ ਮੱਝ ਆ ਜਾਂਦੀ ਹੈ ਕਈ ਯਾਰ ਉਦੋਂ ਵੀ ਗੱਡੀ ਰੁਕ ਜਾਂਦੀ ਹੈ ਉਹਨੂੰ ਕਲੀਅਰ ਕਰਾ ਲਿਆ ਜਾਂਦਾ ਉਦੋਂ ਬਾਅਦ ਤੁਰ ਜਾਂਦੀ ਹੈ ਰੇਲ ਗੱਡੀ ਪੂਰੇ ਪੰਜਾਬ ਦੇ ਵਿੱਚ ਚੱਲਦੀ ਹੈ ਜੰਮੂ ਤੱਕ ਜਾ ਰਹੀ ਹੈ ਅਸੀਂ ਸਾਰੇ ਟਰੈਕ ਖਲਦ ਕਰਕੇ ਅਸੀਂ ਤਾਂ ਦੇਸ਼ ਦੀ ਸੁਰੱਖਿਆ ਲਈ ਵੀ ਕੰਮ ਕੀਤਾ ਕਿ ਚਾਈਨਾ ਨਾਲ ਤੁਸੀਂ ਚਾਹੇ ਆਪਦੇ ਪਾਸੇ ਹੋ ਬਹੁਤ ਕੁਝ ਕਰੀ ਜਾਂਦੇ ਹੋ ਅਸੀਂ ਤਾਂ ਵੀ ਰੇਲ ਖਾਲੀ ਕੱਢਤੀ ਫਿਰ ਵੀ ਕਿਸਾਨ ਉੱਠ ਗਿਆ ਪਰ ਇਹ ਲੋਕ ਬਹੁਤ ਪੰਜਾਬ ਨੂੰ ਦੁਬਾਰਾ ਬਰਬਾਦ ਕਰਨ ਨੂੰ ਕਰਨਾ ਚਾਹੁੰਦੇ ਆ ਬੀਜੇਪੀ ਦੇ ਲੋਕ ਇਹਨਾਂ ਨੂੰ ਥੋੜੀ ਬਹੁਤੀ ਸ਼ਰਮ ਕਰਨੀ ਚਾਹੀਦੀ ਆ ਜਿਹੜੇ ਭਾਈ ਸਾਹਿਬ ਬੈਠੇ ਨੇ ਇਹ ਆਪਦੇ ਪ੍ਰਧਾਨ ਮੰਤਰੀ ਤੇ ਆਪਦੇ ਆਕਾਵਾਂ ਨੂੰ ਕਹਿਣ ਕਿ ਥੋੜਾ ਜਿਹਾ ਤਰਸ ਕਰੋ ਜਿਹਨੇ ਪੂਰੇ ਹਿੰਦੁਸਤਾਨ ਦਾ ਢਿੱਡ ਪੜਿਆ ਪੰਜਾਬ ਨੇ ਉਹਦੇ ਨਾਲ ਮਤਰੇਈ ਮਾਂ ਤੋਂ ਵੀ ਅੱਗੇ ਵਾਲਾ ਸਲੂਕ ਨਾ ਕਰੋ ਠੀਕ ਹੈ ਬਰਿਓ ਸਰ ਜਗਤਾਰ ਸਿੰਘ ਜਿਹੜਾ ਸਰ ਸਟੇਟ ਗਵਰਨਮੈਂਟ ਨੂੰ ਸਰ ਤੁਸੀਂ ਬਰੀ ਕਰਦੇ ਹੋ ਸਟੇਟ ਗਵਰਨਮੈਂਟ ਨੇ ਕਲੀਅਰੈਂਸ ਜਿਹੜੀ ਦੇਣੀ ਸੀ ਜਿਹੜੀ ਵਾਰ ਵਾਰ ਬੀਜੇਪੀ ਸਵਾਲ ਚੁੱਕਦੀ ਪਈ ਆ ਉਸ ਦੇ ਉੱਤੇ ਬਰੀ ਕਰਦੇ ਹੋ ਤੁਸੀਂ ਉਹਨਾਂ ਨੂੰ ਸਟੇਟ ਗਵਰਨਮੈਂਟ ਦੇਖੋ ਅਸੀਂ ਸਟੇਟ ਗਵਰਨਮੈਂਟ ਨੂੰ ਬਰੀ ਨਹੀਂ ਕਰਦੇ ਇਹ ਕਾਂਗਰਸ ਪਾਰਟੀ ਜਿਹੜੀ ਹੈ ਇਹਨਾਂ ਨੇ ਜੋ 1994 ਤੋਂ ਲੈ ਕੇ WTO ਦੇ ਸਮਝੌਤੇ ਹੋਏ ਆ ਉਸੇ ਲਾਈਨ 'ਚ ਹੀ ਗੱਲ KP ਸਿੰਘ ਜੀ ਅੱਗੇ ਚੱਲ ਰਹੀ ਹੈ ਇਹ ਉਸੇ ਲਾਈਨ 'ਚ ਅੱਗੇ ਚੱਲ ਰਹੀ ਹੈ ਕਿ ਜਿਹੜਾ ਸੈਂਟਰ ਦਾ ਆਪਣਾ ਦੁਨੀਆ ਦਾ ਜਿਹੜਾ ਲੌਬੀ ਦਾ ਪ੍ਰੈਸ਼ਰ ਹੈ MNC ਲੌਬੀ ਜਿਹੜੀ ਆ ਜਾਂ WTO ਦਾ ਪ੍ਰੈਸ਼ਰ ਆ ਉਹਦੇ ਹਿਸਾਬ ਨਾਲ ਹੀ ਇਹਨਾਂ ਨੇ ਆਹ ਸਾਰੀਆਂ ਅਮੈਂਡਮੈਂਟਸ ਕੀਤੀਆਂ ਆ ਕਾਂਗਰਸ ਪਾਰਟੀ ਵੀ ਸਿਮੀਲਰ ਅਮੈਂਡਮੈਂਟਸ ਕਰਦੀ ਜੇ ਇਹ ਉੱਪਰ ਆ ਜਾਂਦੀ ਗੱਲ ਤਾਂ ਇਹ ਆ ਕਿ ਹੁਣ ਵੀ ਇਹ ਸਾਰੇ ਕਿਸਾਨਾਂ ਦੇ ਇਕੱਠ ਨੂੰ ਦੇਖ ਕੇ ਹੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਮੁੜ ਕੇ ਵਾਪਸ ਆਇਆ ਅੱਖ ਚੱਬ ਕੇ ਇਸੇ ਤਰ੍ਹਾਂ ਹੀ ਕਾਂਗਰਸ ਪਾਰਟੀ ਵੀ ਜਿਹੜੀ ਅੱਜ ਤੱਕ ਗੇਮਾਂ ਹੀ ਖੇਡ ਰਹੀ ਆ ਵੈਸੇ ਤਾਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਕਹਿ ਕੇ ਵੀ 3 ਹੀ ਕਾਨੂੰਨ ਰੱਦ ਕਰ ਦਿੱਤੇ ਆ ਉਹ ਬਾਅਦ ਨਿਕਲਿਆ ਵੀ ਅਮੈਂਡਮੈਂਟ ਕਰਤੀ ਆ ਅਮੈਂਡਮੈਂਟ ਜਿਹੜੀ ਆ ਉਹਦੇ ਬਾਰੇ ਮੈਂ ਹੁਣ ਡੀਟੇਲ 'ਚ ਨਹੀਂ ਜਾਣਾ ਚਾਹੁੰਦਾ ਇਹ ਮਤਲਬ ਉਹ ਇਹਨਾਂ ਤੋਂ ਸਾਨੂੰ ਬਹੁਤੀ ਆਸ ਨਹੀਂ ਹੈ ਡਾਇਰੈਕਟਲੀ ਔਰ ਇਨਡਾਇਰੈਕਟਲੀ ਦੋਵੇਂ ਪਾਰਟੀਆਂ ਕਾਂਗਰਸ ਪਾਰਟੀ ਵੀ ਤੇ ਭਾਰਤੀ ਜਨਤਾ ਪਾਰਟੀ ਵੀ ਕਿਸਾਨ ਅੰਦੋਲਨ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ ਮੈਂ ਤੁਹਾਨੂੰ ਗ੍ਰੈਵਿਟੀ ਦੱਸ ਜਿਹੜਾ ਵਿਚੋਲੀਏ ਕਿਹਾ ਇਹ ਪ੍ਰਵੋਕ ਕਰਦੇ ਆ ਜਿਹੜਾ ਵਿਚੋਲੀਏ ਵੀ ਕਿਹਾ ਕਿੱਦਾਂ ਵਿਚੋਲੀਏ ਹੋ ਗਿਆ ਮਤਲਬ ਮੈਨੂੰ ਦੱਸੋ ਤਾਂ ਸਹੀ ਨਾਲੇ ਵਿਚੋਲੀਏ ਜਿਹੜਾ ਇੰਟਰਮੀਡੀਏਟ ਹੀ ਆ ਇਕਨੋਮਿਕਸ ਦੀ ਟਰਮ ਹੈ ਇਕਨੋਮਿਕਸ ਦੀ ਟਰਮ ਹੈ ਜਿਹੜਾ ਵਿਚੋਲੇ ਹਰ ਜਗ੍ਹਾ ਤਾਂ ਹੁੰਦੇ ਆਪਣਾ ਆਪਣਾ ਫੰਕਸ਼ਨ ਕਰਦੇ ਆ ਇਹ ਹੁਣ ਲਿਮਿਟ ਇੱਥੇ ਤੱਕ ਪਹੁੰਚ ਗਈ ਆ ਮੈਂ ਤੁਹਾਨੂੰ ਆ ਦਿਖਾ ਰਿਹਾ ਕਿ ਵੀਡੀਓ ਹਾਂਜੀ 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 ਬਿਲਕੁਲ ਠੀਕ ਹੈ ਤੁਹਾਡੀ ਗੱਲ ਇੱਕ ਸੰਤ ਰਾਮ ਉਦਾਸੀ ਦੇ ਬੋਲ ਜਿਹੜੇ ਆ ਦੁਬਾਰਾ ਲੋਕ ਗਾਉਣ ਲੱਗ ਗਏ ਆ ਹਾਂਜੀ ਇਹ ਬੱਚੇ ਵੀ ਵਿਚੋਲੀਏ ਆ ਸਾਡੇ ਬੱਚਿਆਂ ਤੱਕ ਜਿਹੜੇ ਕੰਸਰਨ ਫੀਲ ਕਰਦੇ ਆ ਜਿਹਨਾਂ ਦਾ ਪੜ੍ਹਾਈ ਦਾ ਸਮਾਂ ਜਾਂ ਹੋਰ ਹੈ ਮਾਵਾਂ ਸਾਡੀਆਂ ਭੈਣਾਂ ਧਰਨਿਆਂ ਤੇ ਬੈਠੀਆਂ ਇਹਨਾਂ ਨੂੰ ਦਿਸਦਾ ਨਹੀਂ ਹੈ ਵਿਚੋਲੀਏ ਚਲੋ ਮੈਂ ਥੋੜਾ ਬ੍ਰੇਕ ਲੈਣ ਵਾਸਤੇ ਜਿਹੜਾ ਸਾਰਿਆਂ ਨੂੰ ਕਹੂੰਗਾ ਤੁਸੀਂ ਵੀ ਆ ਕੇ ਮਦਦ ਕਰੋ
ਕਿਉਂਕਿ 80% ਪਾਪੂਲੇਸ਼ਨ ਦਾ ਇਹ ਜਿਹੜੇ ਬਿੱਲ ਪਾਸ ਕੀਤੇ ਇਹਨਾਂ ਨੇ ਐਕਟ ਬਣਾਏ ਆ 80% ਪਾਪੂਲੇਸ਼ਨ ਨੂੰ ਨੁਕਸਾਨ ਹੋਣਾ ਆ ਔਰ ਸਾਰੇ ਆ ਰਹੇ ਆ सवाल यह खड़ा हो गया कि किसानों के अंदोलन खत्म करने के लिए जां उस नूं भड़काउण दे लई इह सब कुछ तां नहीं किया जा रहा। यह सवाल इस करके वड्डा क्योंकि लगातार जिहड़ी बयानबाजी हो रही है सियासत वल्लों वो उस ट्रैक ते लैके जाण दी कोशिश विच है। मुख्यमंत्री पंजाब दा हुणे जिहड़ा बयान आंदा वह भी यह कह रहा कि किसानों नूं उत्तेजित करन दी कोशिश की जा रही है। इन सवालों में कोई दम है जा नहीं वापस आके पुछूंगा। तो असं पूछ रहे खेती कानून के बहाने पंजाब लिए कड़ा ट्रैक तैयार करने लगी सियासत। दर्शन सिंह नैनवाल जी जो पंजाब सरकार वार बार खदशा जता रही है कि साढ़े कोला मुकन वाला है खादा हो जरूरी वस्तु दर्शन सिंह नैनवाल जी जे पंजाब हनेरे में डुबद तो तुम भी हनेरे च रहने तैयार हो? नहीं जी बिल्कुल तैयार नहीं। ਪੰਜਾਬ ਸਰਕਾਰ ਨੂੰ ਜੋ ਵੀ ਜਿਹੜਾ ਸਿਲੈਕਟ ਕਲੀਅਰੈਂਸ ਹੈ ਰੇਲਵੇ ਡਿਪਾਰਟਮੈਂਟ ਦਾ ਉਹਨਾਂ ਨੂੰ ਸਟਾਫ ਨੂੰ ਸੇਫਟੀ ਚਾਹੀਦੀ ਹੈ ਉਹਨਾਂ ਨੂੰ ਕਲੀਅਰੈਂਸ ਚਾਹੀਦਾ ਹੈ। ਪੰਜਾਬ ਸਰਕਾਰ ਇੱਥੇ ਫੇਲ ਹੋਈ ਹੈ ਇਸ ਮਸਲੇ ਦਾ। ਪੰਜਾਬ ਨੂੰ ਕਹਿਣਾ ਵੀ ਪੰਜਾਬ ਸਰਕਾਰ ਨੈਣਵਾਲ ਜੀ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਤਾਂ ਆਪਾਂ ਇਹ ਰੱਖੀਏ DRM ਸਾਹਿਬ ਪਹਿਲਾਂ ਸਰ ਸਵਾਗਤ ਕਰਕੇ ਗੱਡੀਆਂ ਚਲਾਉਂਦੇ 173 ਉਦੋਂ ਬਾਅਦ ਸਰ ਜੋ ਦੁਸਹਿਰਾ ਮੌਕਿਆਂ ਦਾ ਸਰ ਗੱਡੀਆਂ ਰੋਕ ਲੈਂਦੇ ਆ ਸਰ ਸਰ ਕਿਸੇ ਪਾਸੇ ਤਾਂ ਆ ਜਾਓ ਨੈਣਵਾਲ ਸਾਹਿਬ ਕਿਸੇ ਪਾਸੇ ਤਾਂ ਆ ਜਾਓ ਸਰ। ਦੇਖੋ ਮੋਗੇ ਦੇ ਵਿੱਚ ਇੰਜਨ ਨੂੰ ਰੋਕਿਆ ਗਿਆ ਬਿੰਡਲੇ ਕੋਲ ਟ੍ਰੇਨ ਨੂੰ ਰੋਕਿਆ ਗਿਆ ਜਿਹਦੇ ਵਿੱਚ ਰੁਕਾਵਟ ਪਾਈ ਹੈ ਤਾਂ ਇਸ ਕਰਕੇ ਇਹ ਚੀਜ਼ ਹੋਈ ਹੈ। ਅਸੀਂ ਚਾਹੁੰਦੇ ਹਾਂ ਪੰਜਾਬ ਗੌਰਮੈਂਟ ਇਹਦੀ ਜਿਹੜੀ ਸੇਫਟੀ ਹੈ ਉਹਨੂੰ ਸ਼ੋਰ ਕਰੇ ਤਾਂ ਕਿ ਟ੍ਰੇਨਾਂ ਚੱਲਣ। ਸਰ ਪੰਜਾਬ ਸਰਕਾਰ ਡਰਾਮਾ ਤਾਂ ਨਹੀਂ ਕਰਦੀ ਵੀ ਪੰਜਾਬ ਵਿੱਚ ਕੋਲਾ ਮੁੱਕਣ ਵਾਲਾ ਹੈ ਖਾਦਾਂ ਨਹੀਂ ਹੈਗੀਆਂ ਹੋਰ ਜ਼ਰੂਰੀ ਵਸਤਾਂ ਨਹੀਂ ਹੈਗੀਆਂ ਪੰਜਾਬ ਸਰਕਾਰ ਡਰਾਮਾ ਤਾਂ ਨਹੀਂ ਕਰਦੀ ਪੀ ਕੇ ਕਰਦੀ ਪਈ ਹੈ? ਦਰਸ਼ਨ ਸਿੰਘ ਜੀ ਸੋਚ ਲਿਆ ਕਰੋ। ਪ੍ਰਸਮਜੀਤ ਸਿੰਘ ਕੀ ਕਹਿ ਰਹੇ ਹੋ? ਮੈਂ KP ਸਿੰਘ ਜੀ ਬੜੀ ਸੀਰੀਅਸ ਗੱਲ ਕਹਿਣੀ ਚਾਹੁੰਦਾ। ਤੁਹਾਨੂੰ ਯਾਦ ਹੋਣਾ ਕਿ ਜਿੱਦਣ 5 ਅਗਸਤ 2019 ਨੂੰ ਜਿਹੜਾ ਧਾਰਾ 370 ਹਟਾਈ ਗਈ ਸੀ ਤੁਸੀਂ ਡਿਬੇਟ ਰੱਖੀ ਸੀ, ਮੈਂ ਉਦਣ ਹੀ ਕਿਹਾ ਸੀ ਕਿ ਅਗਲਾ ਨੰਬਰ ਪੰਜਾਬ ਦਾ ਲੱਗੂ। ਦੇਸ਼ ਦੀ ਇੱਕ ਘੱਟ ਗਿਣਤੀ ਜਿਹੜੀ ਜੰਮੂ ਕਸ਼ਮੀਰ 'ਚ ਮੈਜੋਰਿਟੀ 'ਚ ਸੀਗੀ ਉਹਨਾਂ ਤੋਂ ਜਰਿਆ ਨਹੀਂ ਜਾਂਦਾ। ਤੁਸੀਂ ਮੋਹਨ ਭਗਵਤ ਦਾ ਕੱਲ੍ਹ ਭਾਸ਼ਣ ਸੁਣੋ, ਵਿਜੇ ਦਸ਼ਮੀ ਦੇ ਉੱਤੇ ਕੀ ਬੋਲੇ ਆ ਕਿ ਸਾਰਾ ਰਾਸ਼ਟਰ ਇੱਥੇ ਇਹ ਹਿੰਦੂਤਵ ਦੀਆਂ ਦੇ ਛਤਰ ਛਾਇਆ 'ਚ ਹੈ। ਕੋਈ ਪਹਿਲਾਂ ਤੇ ਉਹ ਕੁਛ ਨੂੰ ਬਾਹਰੀ ਕਹਿੰਦੇ ਸੀ, ਹੁਣ ਤੇ ਉਹਨਾਂ ਨੂੰ ਵੀ ਕਹਿੰਦੇ ਕਿ ਉਹ ਹਿੰਦੂਤਵਾ ਦਾ ਹੀ ਪਾਰਟ ਹੈਗੇ ਆ। ਉਹਦੇ 'ਚ ਇਸ ਕਿਸਮ ਦੀਆਂ ਇਹਨਾਂ ਹਾਲਾਤਾਂ ਦੇ ਵਿੱਚ ਗੱਲਾਂ ਕਰਨੀਆਂ, ਇਹਦਾ ਮਤਲਬ ਇਹੀ ਹੈ ਕਿ ਜਿੱਥੇ ਸਿੱਖ ਮੈਜੋਰਿਟੀ ਸਟੇਟ ਪੰਜਾਬ ਵਿੱਚ ਹੈਗਾ ਉਹਨਾਂ ਨੂੰ ਪਚਦਾ ਨਹੀਂ, ਉਹਨਾਂ ਨੇ ਸਬਕ ਸਿਖਾਉਣਾ। ਇਹ ਨਵਾਂ ਜੰਮੂ ਕਸ਼ਮੀਰ ਇੱਕ ਫਲੈਸ਼ ਪੁਆਇੰਟ ਬਣਾਉਣਾ ਚਾਹੁੰਦੇ ਆ, ਨਹੀਂ ਤੇ ਸਵਾਲ ਹੀ ਨਹੀਂ ਪੈਦਾ ਹੁੰਦਾ। ਮਤਲਬ ਮੈਸੇਜ ਕੀ ਜਾ ਰਿਹਾ? ਹੁਣ ਤੁਸੀਂ ਇੱਕ ਵਾਰੀ ਟ੍ਰੇਨਾਂ ਬੰਦ ਕਰਤੀ ਸ਼ੁਰੂ ਕਰਕੇ ਫਿਰ ਬੰਦ ਕਰਤੀਆਂ, ਦੱਸਣਾ ਕੀ ਚਾਹੁੰਦੇ ਕਿ ਅਸੀਂ ਇਹਨਾਂ ਨੂੰ ਭੁੱਖੇ ਮਾਰਾਂਗੇ, ਅਸੀਂ ਇਹਨਾਂ ਨੂੰ ਕੁਛ ਨਹੀਂ ਸਮਝਦੇ, ਅਸੀਂ ਠੇਂਗੇ ਤੇ ਸਮਝਦੇ ਆ, ਇਹ ਦੱਸਣਾ ਚਾਹੁੰਦੇ ਆ। ਇਹ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਹੈ ਕਿ ਪ੍ਰਧਾਨ ਮੰਤਰੀ? ਠੀਕ ਹੈ ਸਰ, ਠੀਕ ਹੈ, ਮੈਂ ਇਸੇ ਸਵਾਲ ਨੂੰ ਸਰ ਅੱਗੇ ਵਧਾ ਰਿਹਾ। ਮੈਂ ਇਸੇ ਸਵਾਲ ਨੂੰ ਬਲੀਵਾਲ ਸਾਹਿਬ ਤੁਹਾਡੀ ਪਾਰਟੀ ਵੀ ਸਮਝਦੀ ਹੈ ਜਿਸ ਤਰੀਕੇ ਨਾਲ ਪ੍ਰਸਮ ਅਜੀਤ ਸਿੰਘ ਧਾਰਾ 370 ਜੰਮੂ ਕਸ਼ਮੀਰ ਨਾਲ ਜੋੜ ਰਹੇ ਪੰਜਾਬ ਨੂੰ? ਦੇਖੋ ਸਰਕਾਰਾਂ ਨੂੰ ਡੀਲੀਟ ਕਰਨ ਦਾ ਇਹ ਤਾਂ ਕੇਂਦਰ ਸਰਕਾਰ ਦਾ ਜਿਹੜੀ ਮੋਦੀ ਤੇ ਬੀਜੇਪੀ ਦੀ ਪਾਲਿਸੀ ਹੈ, ਚਾਹੇ ਉਹ ਰਾਜਸਥਾਨ ਦੇ ਵਿੱਚ ਰਹੀ ਆ, ਮੱਧ ਪ੍ਰਦੇਸ਼ ਦੇ ਵਿੱਚ ਰਹੀ ਆ, ਕਰਨਾਟਕਾ ਦੇ ਵਿੱਚ ਰਹੀ ਆ, ਇਹਨਾਂ ਦੀਆਂ ਪਾਲਿਸੀਆਂ ਨੇ। ਅੱਜ ਇਹ ਇੱਕ ਇਸ਼ਤਿਹਾਰ ਜਾਰੀ ਕੀਤਾ ਬੀਜੇਪੀ ਨੇ, ਇਕੱਲੇ ਇਕੱਲੇ ਅਖਬਾਰਾਂ 'ਚ ਪੈਂਫਲੇਟ ਆਇਆ ਲੋਕਾਂ ਦੇ ਘਰੇ, ਤੇ KP ਦੀ ਇਹ 'ਚ ਪ੍ਰਧਾਨ ਮੰਤਰੀ ਜੀ ਦੀ ਫੋਟੋ ਲਾ ਕੇ ਬੀਜੇਪੀ ਵਾਲੇ ਕਹਿੰਦੇ ਆ ਕਿ MSP ਦੀ ਵਿਵਸਥਾ ਜਾਰੀ। ਮੈਂ ਸਵਾਲ ਹੋਰ ਕੀਤਾ ਸਰ, ਨਹੀਂ ਬਲੀਵਾਲ ਸਾਹਿਬ ਇਦਾਂ ਨਾ ਕਰੋ ਸਰ, ਬਲੀਵਾਲ ਸਾਹਿਬ ਨਾ, ਮੈਂ ਸਵਾਲ ਸਰ ਜਿਹੜਾ ਕੀਤਾ ਸੀ, ਨਹੀਂ ਬਲੀਵਾਲ ਸਾਹਿਬ ਨੇ, ਇੱਕ ਮਿੰਟ ਸਰ ਇਦਾਂ ਨਾ ਕਰੋ ਸਰ, ਇਦਾਂ ਨਾ ਕਰੋ ਪਲੀਜ਼ ਸਰ, ਬਲੀਵਾਲ ਸਾਹਿਬ ਨਹੀਂ, ਬਲੀਵਾਲ ਸਾਹਿਬ ਇਹਨਾਂ ਨੇ ਆਪ ਲਿਖ ਕੇ, ਬਲੀਵਾਲ ਸਾਹਿਬ ਸਰ ਸੁਣ ਲਓ ਸਰ, ਕਾਨੂੰਨ 'ਚ ਲਿਖ ਕੇ ਦੇ ਦਿਓ, ਬਲੀਵਾਲ ਸਾਹਿਬ ਸਰ ਸੁਣ ਲਓ ਸਰ, ਬਲੀਵਾਲ ਸਾਹਿਬ ਇੱਕ ਮਿੰਟ ਸਰ ਸੁਣ ਲਓ ਸਰ, ਆਪਦੇ ਟਰੈਕ ਤੇ ਨਾ ਜਾਓ ਸਰ। ਜਿਹੜਾ ਸਵਾਲ ਮੈਂ ਤੁਹਾਨੂੰ ਕੀਤਾ ਪ੍ਰਸਮਜੀਤ ਸਿੰਘ ਦੇ ਸਵਾਲ ਆ, ਇਤਫਾਕ ਰੱਖਦੇ ਹੋ ਜਾਂ ਨਹੀਂ?
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਜਿਹੜੇ ਪ੍ਰੋਫੈਸਰ ਮਨਜੀਤ ਸਿੰਘ ਜੀ ਕਹਿ ਰਹੇ ਨੇ 370 ਤੋੜਨ ਤੋਂ ਬਾਅਦ ਉਹਨੂੰ ਉਹਦੇ ਟੁਕੜੇ ਟੁਕੜੇ ਗੈਂਗ ਦੇ ਲੋਕ ਨੇ ਜਿਹੜੇ ਬੀਜੇਪੀ ਵਾਲੇ ਉਹ ਪੂਰੇ ਦੇਸ਼ ਦੇ ਟੁਕੜੇ ਕਰਨਾ ਚਾਹੁੰਦੇ ਨੇ, ਚਾਹੇ ਉਹ ਹਿੰਦੂ ਮੁਸਲਮਾਨ ਦੇ ਦੰਗੇ ਕਰਾ ਦੇਣ, ਚਾਹੇ ਹੁਣ ਉਹ ਪੰਜਾਬ ਦੇ ਵਿੱਚ ਕਿਸਾਨਾਂ ਦੇ ਨਾਲ ਲੋਹਾ ਲੱਖਾ ਹੋਇਆ ਹੋਵੇ। ਕਿਉਂਕਿ ਮੈਂ ਇੱਕ ਗੱਲ ਬੜੀ ਕਲੀਅਰ ਕਰ ਦੇਣਾ ਚਾਹੁੰਦਾ, ਕਿਸਾਨ ਦੀ ਕੋਈ ਕੌਮ ਤੇ ਕੋਈ ਜਾਤ ਨਹੀਂ ਹੁੰਦੀ, ਕਿਸਾਨ ਦੇ ਵਿੱਚ 36 ਬਰਾਦਰੀਆਂ ਨੇ। ਇਹਨਾਂ ਨੇ ਨਾ ਧੰਨਾ ਜੱਟ ਸਾਡੇ ਜਿਹੜੇ ਭਗਤ ਹੋਏ ਨੇ ਉਹਨਾਂ ਨੇ ਰੱਬ ਨੂੰ ਥੱਲੇ ਲੈ ਕੇ ਆ ਗਏ, ਇਹਨਾਂ ਪ੍ਰਧਾਨ ਮੰਤਰੀ ਇਹ ਚੀਜ਼ ਹੀ ਕੀ ਹੈ। ਜੇ ਇਹਨਾਂ ਨੇ ਠਾਣ ਲਈ ਤਾਂ ਫਿਰ ਇਹਨਾਂ ਨੂੰ ਭੱਜਣਾ ਤੇ ਦਿਖਣਾ ਨਹੀਂ ਕਿ ਕਿੱਥੇ ਜਾਣਗੇ, ਤੇ ਇਸੇ ਕਰਕੇ ਅਸੀਂ ਬਾਰ ਬਾਰ ਬੇਨਤੀ ਕਰ ਰਿਹਾ, ਮੈਂ ਡਿਲੀਟ ਨਹੀਂ ਕਰ ਰਿਹਾ ਸੀ, ਮੈਂ ਤਾਂ ਦਿਖਾ ਰਿਹਾ ਸੀ। ਇਹਨਾਂ ਨੇ ਆਪਦੇ ਪੈਂਫਲੇਟ ਦੇ ਵਿੱਚ ਲਿਖਿਆ, ਪੈਂਫਲੇਟ ਦੇ ਵਿੱਚ ਲਿਖਤਾ, ਤੁਸੀਂ ਕਾਨੂੰਨ ਚ ਲਿਖ ਲਓ ਗੱਲ ਹੀ ਖਤਮ ਹੋਜੂ, ਪੈਂਫਲੇਟ ਚ ਲਿਖਣ ਨਾਲ ਕੀ ਹੋਜੂਗਾ, ਝੂਠ ਬੋਲਦੇ ਨੇ, ਸਾਰਾ ਸਿਸਟਮ ਠੀਕ ਕਰ ਦੇਣ। ਹੁਣ ਵੀ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਤੁਹਾਡੇ ਦਰਸ਼ਕ ਜਿਹੜੇ ਬਾਹਰ ਵੀ ਦੇਖਦੇ ਨੇ ਇਸ ਚੀਜ਼ ਨੂੰ, ਬਿਹਾਰ ਦੀ ਇਲੈਕਸ਼ਨ ਆ ਗਈ, ਲੋਕਤੰਤਰ ਦਾ ਫੈਸਲਾ ਕਰਨਾ, ਲੋਕਤੰਤਰ ਦੇ ਵਿੱਚ ਇੱਥੋਂ ਫੋਨ ਕਰੋ ਲੋਕਾਂ ਨੂੰ, ਕਹੋ ਜਿਹੜੇ ਬਿਹਾਰ ਵਾਲਿਆਂ ਨੂੰ ਆਪਾਂ ਫੋਨ ਕਰਕੇ ਇੱਥੇ ਝੋਨਾ ਲਵਾਈ ਲਈ ਬੁਲਾਉਂਦੇ ਹਾਂ, ਬਾਕੀ ਕਟਾਈ ਲਈ ਬੁਲਾਉਂਦੇ ਹਾਂ, ਉਹ ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕਰਨਗੇ, ਉੱਥੇ ਫੋਨ ਕਰਨ ਕਿ ਬਿਹਾਰ ਦੇ ਵਿੱਚੋਂ ਮੋਦੀ ਭਜਾ ਦਿਓ, ਪੰਜਾਬ ਵੀ ਬਾਜੂ, ਬਿਹਾਰ ਵੀ ਬਾਜੂ, ਹਿੰਦੁਸਤਾਨ ਵੀ ਬਾਜੂ, ਕਿਸਾਨੀ ਵੀ ਬਾਜੂ, ਜਵਾਨੀ ਵੀ ਬਾਜੂ, ਉਹਨਾਂ ਦਾ ਜਵਾਬ ਬਚਣਗੇ, ਸਾਡੇ ਵੀ ਜਵਾਬ। ਸਰ ਫੋਨ ਕਰਨ ਨਾਲ, ਸਰ ਫੋਨ ਕਰਨ ਨਾਲ ਤਾਂ ਕੱਲੀ ਕਾਂਗਰਸ ਹੀ ਬਚਾਊਗੀ ਆਪਦੇ ਆਪ ਨੂੰ। ਸਰ ਇੱਥੇ ਤੋਂ ਪੰਜਾਬ ਤੋਂ ਕਿਉਂ ਨਹੀਂ 10 ਬੱਸਾਂ ਲੈ ਕੇ ਜਾਂਦੀ ਉੱਥੇ ਜਾ ਕੇ ਪਟਨੇ ਚ ਜਾ ਕੇ? ਸਾਡੀਆਂ ਮਨਜੀਤ ਸਿੰਘ ਜੀ, ਸਾਡੇ ਘੱਟੋ ਘੱਟ 500 ਬੰਦਾ ਗਿਆ ਹੋਇਆ ਇਸ ਕੰਪੇਨ ਦੇ ਲਈ। ਚਲੋ ਠੀਕ ਹੈ ਸਰ, ਠੀਕ ਹੈ, 500 ਬੰਦਾ ਉੱਥੇ ਕੰਪੇਨ ਕਰ ਰਿਹਾ। ਗੁਰਕੁਰੀਅਤ ਕੋਟਲੀ, ਸਰ ਮੈਨੂੰ ਇੱਕ ਮਿੰਟ, ਬਲੀਵਾਲ ਸਾਹਿਬ, ਬਲੀਵਾਲ ਸਾਹਿਬ ਜੇਪੀ ਗਿਆ ਹੋਇਆ, ਬਹੁਤ ਲੋਕ ਗਏ। ਬਲੀਵਾਲ ਸਾਹਿਬ, ਬਲੀਵਾਲ ਸਾਹਿਬ ਤੁਸੀਂ ਕਹਿ ਰਹੇ ਹੋ ਪੰਜਾਬ ਚੋਂ ਲੋਕੀ ਫੋਨ ਕਰਨ ਬਿਹਾਰ ਦੇ ਵਿੱਚ, ਮੇਰਾ ਸਵਾਲ ਹੈ ਬਲੀਵਾਲ ਸਾਹਿਬ, ਜਿਹੜੇ ਮਜ਼ਦੂਰਾਂ ਨੂੰ ਤੁਸੀਂ ਇੱਥੋਂ ਭੇਜਿਆ ਸੀਗਾ ਉਹਨਾਂ ਨੂੰ ਵਾਪਸ ਕਿੰਨਿਆਂ ਨੂੰ ਲੈ ਕੇ ਆਏ ਹੋ ਤੁਸੀਂ? ਦੇਖੋ ਗੱਲ ਇਹ ਆ ਕਿ ਟ੍ਰੇਨਾਂ ਹੋਏ ਤਾਂ ਖੁੱਲੀਆਂ ਕਿੱਥੇ, ਵਾਪਸ ਤਾਂ ਬਹੁਤ ਆ ਗਏ ਨੇ, ਤੇ ਭੇਜੇ ਕਿਹੜੇ ਸੀਗੇ? ਭੇਜੇ ਕਿਹੜੇ ਸੀ? ਸੈਂਟਰ ਸਰਕਾਰ ਦੀ ਮਾੜੀ ਪਾਲਿਸੀ ਕਰਕੇ ਗਏ ਸੀ, ਲਾਕਡਾਊਨ ਲਾਤਾ, ਸਭ ਕੁਝ ਕਰਤਾ, ਉਹਨਾਂ ਨੂੰ ਵੀ ਬਰਬਾਦ ਕੀਤਾ, ਹੁਣ ਪੰਜਾਬ ਨੂੰ ਬਰਬਾਦ ਕਰਨ ਲੱਗੇ, ਕਿ ਦੋਨੋਂ ਬਚ ਜਾਓ। ਠੀਕ ਹੈ ਜਗਤਾਰ ਸਿੰਘ, ਜਿਹੜਾ ਸੋਮ ਪ੍ਰਕਾਸ਼ ਕੇਂਦਰੀ ਰਾਜ ਮੰਤਰੀ, ਇਹ ਕਹਿ ਰਹੇ ਆ ਕਿ ਅਸੀਂ ਆਪਣਾ ਪੱਠਾ ਆਪ ਹੀ ਬਿਠਾਉਣ 'ਚ ਲੱਗੇ ਹਾਂ। ਉਹਨਾਂ ਨੇ ਕਿਹਾ ਕਿ ਲੋਕੀ ਮਿੰਨਤਾਂ ਕਰਦੇ ਸੀਗੇ ਵੀ ਸਾਡੇ ਸੂਬੇ ਆ ਕੇ ਨਿਵੇਸ਼ ਕਰੋ, ਅਸੀਂ ਭਜਾਉਣ 'ਤੇ ਲੱਗੇ ਹੋਏ ਹਾਂ। 1984 ਦਾ ਉਹਨਾਂ ਜ਼ਿਕਰ ਕੀਤਾ, ਹਾਲਾਂਕਿ ਉਹਨਾਂ ਨੇ ਦੰਗਿਆਂ ਦਾ ਸ਼ਬਦ ਬੋਲਿਆ, ਮੈਂ ਦੰਗਾ ਸ਼ਬਦ ਨਹੀਂ ਵਰਤ ਰਿਹਾ, ਮੈਂ ਕਤਲੇਆਮ ਸ਼ਬਦ ਵਰਤ ਰਿਹਾ। ਉਹ ਕਹਿੰਦੇ ਵੀ ਕੋਈ ਨਹੀਂ ਵੜਿਆ ਪੰਜਾਬ 'ਚ ਆ ਕੇ 1984 ਤੋਂ ਬਾਅਦ, ਹੁਣ ਫਿਰ ਅਸੀਂ ਲੋਕਾਂ ਨੂੰ ਭਜਾਉਣ 'ਚ ਲੱਗੇ ਹਾਂ ਵੀ ਇੱਥੇ ਇੰਡਸਟਰੀ ਨਹੀਂ ਆਉਣੀ, ਇਹਦਾ ਮਤਲਬ ਹੈ ਸੰਘੜਾ ਸਾਹਿਬ? ਦੇਖੋ ਜੋ ਕੁਛ ਭਾਰਤੀ ਜਨਤਾ ਪਾਰਟੀ ਆਪ ਕਰ ਰਹੀ ਆ ਉਹ ਸਾਰਾ ਕੁਛ ਪੰਜਾਬੀਆਂ ਦੇ ਨਾਂ ਤੇ ਲਾਈ ਜਾਂਦੀ ਹੈ। ਜਿਸ ਤਰ੍ਹਾਂ ਇਹਨਾਂ ਨੇ ਐਕਟ ਪਾਸ ਕੀਤੇ ਉਹ ਫਾਇਦਾ ਵਪਾਰੀਆਂ ਨੂੰ ਦੇਣ ਲਈ ਕੀਤਾ ਹੈ, ਉੱਥੇ ਕਹੀ ਜਾਂਦੇ ਕਿਸਾਨਾਂ ਨੂੰ ਲਾਭ ਹੋਵੇਗਾ। ਸੋ ਸੋਮ ਪ੍ਰਕਾਸ਼ ਜੀ ਵੀ ਆ, ਮੈਂ ਸੁਣੀ ਸੀ ਉਹਨਾਂ ਦੀ ਆ ਜਿਹੜੀ ਤੁਸੀਂ ਦੱਸਿਆ ਆ, ਉਹ ਸਾਰਾ ਕੁਛ ਇਲਜ਼ਾਮ ਵੀ ਪੰਜਾਬ ਤੇ ਬਰਬਾਦੀ ਵੀ ਪੰਜਾਬ ਦੀ। ਜੋ ਪ੍ਰੈਸ ਸਾਹਿਬ ਨੇ ਕਿਹਾ ਨਾ ਭਾਰਤੀ ਜਨਤਾ ਪਾਰਟੀ ਬਾਰੇ ਗੱਲਾਂ, ਉਹ ਸਹੀ ਨੇ, ਉਹ ਗੱਲਾਂ। ਦੇਖੋ ਸਭ ਤੋਂ ਵੱਡੀ ਰਿਐਕਸ਼ਨਰੀ ਪਾਰਟੀ ਹੈ, ਤੁਸੀਂ ਇੱਕ ਨੋਟਿਸ ਕਰ ਲਿਓ, ਸਭ ਤੋਂ ਪਹਿਲੀ ਵਾਰੀ ਇਹ ਬਿਨਾਂ ਅਲਾਇੰਸ ਤੋਂ ਇਕੱਲੀ ਪਾਰਟੀ ਬਹੁਤ ਸੰਮਤੀ 'ਚ ਆਈ ਹੈ ਤੇ ਦਿਨੇ ਤਾਰੇ ਦਿਖਾਲਣ ਲੱਗ ਗਈ ਹੈ ਘੱਟ ਗਿਣਤੀਆਂ ਨੂੰ। ਬਿਲਕੁਲ ਬਹੁਤ ਖਦਸ਼ੇ ਸੀਗੇ ਵੀ ਜੰਮੂ ਕਸ਼ਮੀਰ ਦਾ ਇਸ ਤਰੀਕੇ ਨਾਲ ਤੋੜ ਫੋੜ ਕਰਕੇ ਸਾਰਾ ਕੁਛ ਤੇ ਪੰਜਾਬ ਵੱਲ ਨੂੰ ਆ। ਔਰ ਇਹ ਮੈਂ ਤੁਹਾਨੂੰ ਦੱਸਾਂ, ਇਹ ਕਿਉਂਕਿ ਕੇਂਦਰ ਕੋਲ ਜਿਹੜੇ ਪੀਡੀਐਸ ਸਿਸਟਮ ਤਾਂ ਇਹਨਾਂ ਨੇ ਬੰਦ ਕਰ ਨਹੀਂ ਸਕਦੇ, ਕਿਉਂਕਿ ਫੂਡ ਸਿਕਿਉਰਿਟੀ ਐਕਟ ਹੈ, 34% ਲੋਕ ਗਰੀਬੀ ਦੀ ਰੇਖਾ ਤੋਂ ਥੱਲੇ ਹੈ, ਉਹਨਾਂ ਨੂੰ ਅਨਾਜ ਤਾਂ ਦੇਣਾ ਹੀ ਆ ਨਾ। ਉਹ ਇਹ ਦੇਖੋ ਕਿਹੜੇ ਕਿਹੜੇ ਰੰਗ ਦਿਖਾਲਦੇ ਆ, ਦੂਸਰੇ ਸੂਬਿਆਂ ਵੱਲ ਨੂੰ ਸ਼ਿਫਟ ਕਰਨਗੇ, ਪੰਜਾਬ ਨੂੰ ਇਹ ਆਰਥਿਕ ਤੌਰ ਤੇ ਕਮਜ਼ੋਰ ਕਰਨਾ ਚਾਹੁੰਦੇ ਆ, ਨੁਕਸਾਨ ਕਰਨਾ ਚਾਹੁੰਦੇ ਆ ਪੰਜਾਬ ਦਾ। ਔਰ ਧਾਰੀ ਹੋਈ ਆ ਇਹਨਾਂ ਨੇ, ਆਹ ਬੀਜੇਪੀ ਦੇ ਨੁਮਾਇੰਦੇ ਸਾਡੇ ਭਾਈ ਸਾਹਿਬ, ਇਹ ਹੁਣ ਕਹੀ ਜਾਂਦੇ ਆ ਜੀ ਗੱਡੀ ਦੇ ਉੱਥੇ ਮੋਹਰੇ ਇਸ ਤਰ੍ਹਾਂ ਪ੍ਰੋਬਲਮ ਆ ਗਈ ਸੀ ਦੋ ਸਟੇਸ਼ਨਾਂ ਦੇ। ਕੇਪੀ ਸਿੰਘ ਜੀ, ਕਾਂਗਰਸ ਨੂੰ ਮੈਂ ਕਲੀਨ ਚਿੱਟ ਨਹੀਂ ਦਿੰਦਾ, ਪਰ ਕਾਂਗਰਸ ਨੇ ਜੇ ਇੱਕ ਨਹੀਂ ਚਿੱਠੀ ਪਾਈ ਜਾਂ ਦੋ ਥਾਵਾਂ ਨਹੀਂ ਲਿਖਿਆ, ਰੇਲਵੇ ਦਾ ਨੈਟਵਰਕ ਬਹੁਤ ਵੱਡਾ, ਨੋਟ ਕਰ ਲਓ, ਦੁਨੀਆਂ ਦੇ ਵਿੱਚ ਨਾ ਆਇਆ ਰੇਲਵੇ ਦਾ, ਆਪਣੀ ਪੁਲਿਸ ਹੈ ਰੇਲਵੇ ਦੀ, ਬਕਾਇਦਾ ਤੌਰ ਤੇ ਆਪਣਾ ਸਰਵੀਲੈਂਸ ਸਿਸਟਮ ਆ, ਇਹਨਾਂ ਨੂੰ ਪਤਾ ਕਿੱਥੇ ਗਾਂ ਲੰਘ ਰਹੀ ਹੈ, ਕਿੱਥੇ ਮੱਝ ਲੰਘ ਰਹੀ ਹੈ ਰੇਲਵੇ ਟਰੈਕ ਤੋਂ। ਔਰ ਮੈਂ ਫਿਰ ਰਿਪੀਟ ਕਰਦਾ, ਟਰਮੀਨਲ ਪੁਆਇੰਟ ਤੇ ਕਿਤੇ ਇੱਕ ਦੋ ਥਾਵਾਂ ਤੇ ਜੇ ਮਾੜੀ ਮੋਟੀ ਪ੍ਰੋਬਲਮ ਸੀ, ਸਾਰੀਆਂ ਟ੍ਰੇਨਸ ਰੱਦ ਕਰਨਾ ਇੱਕ ਸੋਚੀ ਸਮਝੀ ਬੀਜੇਪੀ ਦੀ ਸਾਜਿਸ਼ ਦਾ ਹਿੱਸਾ ਹੈ। ਠੀਕ ਹੈ ਸਰ, ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ। ਕੀ ਇਹ ਸਾਜਿਸ਼ ਦਾ ਹਿੱਸਾ ਹੈ? ਕਿਸਾਨ ਵੀ ਇਹ ਗੱਲ ਕਹਿ ਰਿਹਾ, ਕੁਝ ਕਿਸਾਨ ਜਥੇਬੰਦੀਆਂ ਨੇ ਇਹ ਗੱਲ ਕਹੀ ਹੈ, ਅਤੇ ਇਸ ਦੇ ਨਾਲ ਸਿਆਸੀ ਪਾਰਟੀਆਂ ਵੀ ਕਹਿ ਰਹੀਆਂ ਹੈਗੀਆਂ। ਸਾਡਾ ਸਵਾਲ ਉਹੀ ਹੈ, ਕਿਹੜੇ ਟਰੈਕ 'ਤੇ ਖੜਾ ਪੰਜਾਬ? ਬ੍ਰੇਕ ਤੋਂ ਵਾਪਸ ਆ ਕੇ ਆਖਰੀ ਹਿੱਸੇ ਵਿੱਚ ਫਿਰ ਪੁੱਛੂਗਾ। ਸਾਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਇਸ ਡਿਬੇਟ ਵਿੱਚ ਕਿ ਖੇਤੀ ਕਾਨੂੰਨਾਂ ਦੇ ਬਹਾਨੇ ਪੰਜਾਬ ਲਈ ਕਿਹੜਾ ਟਰੈਕ ਤਿਆਰ ਕਰਨ ਵਿੱਚ ਲੱਗੀ ਹੈ ਸਿਆਸਤ? ਦਰਸ਼ਨ ਸਿੰਘ ਨੈਣਵਾਲ ਜੀ, ਜਿਹੜਾ ਇਹ ਸਾਰੇ ਮਹਿਮਾਨ ਖਦਸ਼ਾ ਜਿਤਾ ਰਹੇ ਹੈ, ਮੈਂ ਇਸ ਨੂੰ ਡਿਬੇਟ ਦਾ ਹਿੱਸਾ ਨਹੀਂ ਬਣਾਉਣਾ ਚਾਹੁੰਦਾ ਸੀਗਾ,
ਤੁਹਾਡਾ ਅਗਲਾ ਟਾਰਗੇਟ ਪੰਜਾਬ ਹੈ ਅਤੇ ਇਸ ਲਈ ਪੰਜਾਬ ਨੂੰ ਨੀਵਾਂ ਦਿਖਾਉਣ ਦੇ ਲਈ, ਪੰਜਾਬ ਨੂੰ ਤੋੜਨ ਦੇ ਲਈ, ਪੰਜਾਬ ਦੀ ਆਰਥਿਕਤਾ ਤਬਾਹ ਕਰਨ ਦੇ ਲਈ ਇਹ ਸਾਰੇ ਫੈਸਲੇ ਕੀਤੇ ਜਾ ਰਹੇ। ਦਰਸ਼ਕ ਸਿੰਘ ਨੈਣਵਾਲ ਜੀ, ਕੋਈ ਜਵਾਬ ਹੈਗਾ ਤੁਹਾਡੇ ਕੋਲ? ਪਾਰਟੀ ਦਾ ਕੋਈ ਏਜੰਡਾ ਨਹੀਂ ਹੈ ਇਹ। ਇਹ ਜੋ ਵੀ ਦੇਖੋ ਕਿਸਾਨ ਅੰਦੋਲਨ ਚੱਲੇ, ਕਿਸਾਨਾਂ ਦੀ ਮੰਗ ਰੱਖਣੀ ਉਹਨਾਂ ਦਾ ਫਰਜ਼ ਹੈ, ਉਹਨਾਂ ਦਾ ਹੱਕ ਹੈ ਜੋ ਆਪਣੇ ਅੰਦੋਲਨ ਕਰਦੇ ਹੈ। ਪਰ ਪੰਜਾਬ ਸਰਕਾਰ ਨੇ ਇਹਦੇ ਵਿੱਚ ਰੋਲ ਬਹੁਤ ਵਧੀਆ ਨਹੀਂ ਕਰਿਆ। ਜੋ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਨੇ ਇਸ ਮਾਹੌਲ ਨੂੰ ਖਰਾਬ ਕਰਿਆ। ਅੱਜ ਵੀ ਅਸੀਂ ਕਹਿ ਰਹੇ ਹਾਂ ਕਿ ਪੰਜਾਬ ਸਰਕਾਰ ਇਹ ਠੀਕ ਕਰੇ, ਕਲੀਅਰੈਂਸ ਦੇਵੇ, ਇਲੈਕਟਰ ਕਲੀਅਰੈਂਸ ਜੋ। ਸਰ ਨੈਣਵਾਲ ਜੀ, ਮੈਂ ਸਵਾਲ ਕੋਈ ਹੋਰ ਕਰ ਰਿਹਾ ਸਰ, ਆਪਾਂ ਕਲੀਅਰੈਂਸ ਵਾਲਾ ਜਵਾਬ ਸਰ ਚਾਰ ਵਾਰੀ ਦੇ ਚੁੱਕੇ ਹਾਂ। ਮੈਂ ਪੰਜਾਬ ਸਰਕਾਰ ਨੂੰ ਸਵਾਲ ਕਰ ਲਿਆ ਸਰ, ਮੈਂ ਤੁਹਾਨੂੰ ਸਵਾਲ ਕਰ ਰਿਹਾ, ਵਿਚੋਲੇ ਕਿਹੜੇ ਆ ਸਰ ਪੰਜਾਬ ਦੇ ਵਿੱਚ, ਮੈਨੂੰ ਉਹ ਦੱਸ ਦਿਓ ਕਿਰਪਾ ਕਰਕੇ। ਬਲੀਵਾਲ ਜੀ, ਇੱਕ ਮਿੰਟ ਪਲੀਜ਼, ਬਲੀਵਾਲ ਜੀ ਪਲੀਜ਼ ਪਲੀਜ਼, ਬਲੀਵਾਲ ਜੀ ਪਲੀਜ਼, ਡਿਬੇਟ ਬਾਅਦ ਕਰ ਲਿਓ ਇਹ। ਹਾਂਜੀ ਦਰਸ਼ਨ ਜੀ, ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਨਾ। ਹਾਂ, ਤੁਸੀਂ ਕਮੈਂਟ ਇਸ ਲਈ ਨਹੀਂ ਕਰ ਰਹੇ ਨਾ ਕਿਉਂਕਿ ਤੁਹਾਨੂੰ ਤੁਹਾਡੇ ਲੀਡਰਾਂ ਨੇ ਫਸਾ ਤਾ ਪੰਜਾਬ ਦੇ ਵਿੱਚ, ਤੁਸੀਂ ਕਮੈਂਟ ਕਰੋਗੇ ਕਿਵੇਂ? ਸਵਾਲ ਤਾਂ ਇਹ ਹੈ। ਸੰਗੇੜਾ ਸਾਹਿਬ, ਲਾਸਟ ਕਮੈਂਟ ਤੁਹਾਡੇ ਚਾਹੀਦੇ ਸਰ। ਸੰਗੇੜਾ ਸਾਹਿਬ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ, ਮੈਂ ਪਹਿਲਾਂ ਵੀ ਪੁੱਛਿਆ ਸੀਗਾ, ਅਕਾਲੀ ਦਲ ਵਾਰ ਵਾਰ ਇਹ ਗੱਲ ਕਹਿ ਰਿਹਾ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਮਿਲੀਆਂ ਹੋਈਆਂ ਸਰ, ਇਹ ਮਿਲੇ ਵਾਲਾ ਸਵਾਲ ਸਰ ਤੁਸੀਂ ਖੜਾ ਕੀਤਾ ਸੀ ਸਭ ਤੋਂ ਪਹਿਲਾਂ, ਇਹ ਸਭ ਮਿਲੇ ਹੋਏ ਆ ਜੀ, ਮੈਨੂੰ ਇਹ ਸਵਾਲ ਦਾ ਜਵਾਬ ਦਿਓ, ਮਿਲੇ ਹੋਏ ਆ ਸਰ ਕੇਂਦਰ ਅਤੇ ਸੂਬਾ ਸਰਕਾਰ? ਪ੍ਰੈਕਟੀਕਲੀ ਦੇ ਆਰ ਔਨ ਦਾ ਸੇਮ ਟਰੈਕ ਏਪੀ ਸਿੰਘ ਜੀ, ਚਾਹੇ ਉਹ ਸਲਾਹ ਨਾਲ ਕਰਦੇ ਆ ਜਾਂ, ਪਰ ਡਾਇਰੈਕਸ਼ਨ ਇਹਨਾਂ ਦੀ ਸੇਮ ਹੈ। ਮੈਂ ਦੱਸ ਚੁੱਕਾ ਹਾਂ ਕੈਪਟਨ ਅਮਰਿੰਦਰ ਸਿੰਘ ਹੁਣਾਂ ਬਾਰੇ, ਉਹਨਾਂ ਨੇ ਅੱਜ ਵੀ ਤੁਸੀਂ ਨਿਊਜ਼ ਪੇਪਰ ਦੇਖ ਲਓ, ਕੱਲ੍ਹ ਦੀ ਉਹਨਾਂ ਦੀ ਸਟੇਟਮੈਂਟ ਸੁਣ ਲਓ, ਮੈਂ ਤਾਂ ਆਪ ਸੁਣੀ ਹੈ, ਕਹਿੰਦਾ ਧਰਨੇ ਧੁਰਨੇ ਜੇ ਚੱਕ ਲਓ, ਕਿੰਨੀ ਨਫ਼ਰਤ ਦੀ ਬੋ ਆਉਂਦੀ ਆ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ, ਆਹ ਧਰਨੇ ਧੁਰਨੇ ਜੇ ਕਹਿੰਦੇ ਚੱਕ ਲਓ ਇੱਥੋਂ। ਮਤਲਬ ਇਹ ਜਿਹੜੇ ਨਾ ਪਹਿਲਾਂ ਤੁਸੀਂ ਉਹ ਇਹਨੂੰ ਸੰਘਰਸ਼ ਨੂੰ ਕਮਜ਼ੋਰ ਕਰਨ ਲਈ ਲੱਗੇ ਹੋਏ ਆ, ਕਮਜ਼ੋਰ ਕਰਨ ਲਈ ਬੀਜੇਪੀ ਲੱਗੀ ਹੋਈ ਆ, ਪ੍ਰਵੋਕ ਕਰ ਰਹੇ ਆ, ਕਦੇ ਵਿਚੋਲੀਏ ਕਹਿ ਕੇ, ਕਦੇ ਕੁਛ ਕਹਿ ਕੇ। ਮੈਂ ਪਹਿਲਾਂ ਹੀ ਕਿਹਾ ਆ, ਇਕਨੋਮਿਕਸ ਦੇ ਵਿੱਚ ਇੰਟਰਮੀਡੀਏਟ ਹੀ ਹੁੰਦੇ ਆ, ਘਟਦੇ ਵੱਧਦੇ ਰਹਿੰਦੇ ਆ। ਸੰਗੜਾ ਸਾਹਿਬ, ਸੰਗੜਾ ਸਾਹਿਬ, ਨਫ਼ਰਤ ਨਾਲ ਕਹਿਣਾ, ਬਾਅਦ ਕਿਸਾਨਾਂ ਨੂੰ ਕਹਿਣਾ ਤੁਸੀਂ ਤਾਂ ਵਿਚੋਲੀਏ ਆ, ਇਹ ਕੋਈ ਗੱਲ ਨਹੀਂ ਬਣਦੀ ਹੈਗੀ। ਸੰਗੜਾ ਸਾਹਿਬ, ਜਿਹੜਾ ਜਿਹੜਾ ਤੁਹਾਡੇ ਤੇ ਪੰਜਾਬ ਦੇ ਕਨਵੀਨਰ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜਿਹੜੀ ਸਟੇਟਮੈਂਟ ਬਦਲਾਖੋਰੀ ਲਈ ਦੇ ਰਹੇ ਆ, ਕੀ ਤੁਹਾਡੀ ਪਾਰਟੀ ਦੇ ਕੌਮੀ ਕਨਵੀਨਰ ਬਿਆਨ ਦੇ ਸਕਦੇ ਆ ਸਰ, ਵੀ ਕੇਂਦਰ ਸਰਕਾਰ ਬਦਲਾਖੋਰੀ ਕਰ ਰਹੀ ਹੈ ਪੰਜਾਬ ਦਾ? ਭਗਵੰਤ ਮਾਨ ਜੀ ਪ੍ਰਧਾਨ ਨੇ ਪੰਜਾਬ ਦੇ, ਦੇਖੋ ਗੱਲ ਸੁਣੋ, ਇਹ ਤਾਂ ਮਤਲਬ ਮੈਂ ਹੁਣ ਇਹਦਾ ਜਵਾਬ ਤਾਂ ਮੈਂ ਕੀ ਦੇ ਸਕਦਾ, ਪਾਰਟੀ ਡੇਲੀ ਕੋਈ ਨਾ ਕੋਈ ਬਿਆਨ ਦਿੰਦੇ ਆ, ਅਸੀਂ ਵੀ ਦਿੰਦੇ ਆ, ਕੌਮੀ ਕਨਵੀਨਰ ਵੀ ਦਿੰਦੇ ਆ। ਮਤਲਬ ਹੁਣ ਏਦਾਂ ਨਹੀਂ ਨਾ ਅਸੀਂ ਕਹਿ ਸਕਦੇ ਜੀ ਆਹ ਬਿਆਨ ਦਿਓ ਤੁਸੀਂ, ਉਹ ਦੇ ਦੇਣਗੇ, ਉਹਦਾ ਤੁਸੀਂ ਮਤਲਬ ਦੱਸੋ ਕਿਹੜੀ ਗੱਲ ਆ, ਕਲੀਅਰ ਕਰ ਦੇਣਗੇ? ਬਿਲਕੁਲ ਨਹੀਂ, ਕੌਮੀ ਕਨਵੀਨਰ ਸਰ, ਕੌਮੀ ਕਨਵੀਨਰ, ਕੌਮੀ ਕਨਵੀਨਰ ਇਹ ਸੇਮ ਸਟੇਟਮੈਂਟ ਦੇ ਸਕਦੇ ਜੋ ਭਗਵੰਤ ਮਾਨ ਨੇ ਦਿੱਤੀ ਆ ਸਰ? ਬਿਲਕੁਲ ਬਿਲਕੁਲ ਬਦਲਾਖੋਰੀ ਆ ਜੀ, ਜੇ ਅਸੀਂ ਸਟੇਟਮੈਂਟ ਦੇ ਰਹੇ ਹਾਂ, ਆਮ ਆਦਮੀ ਪਾਰਟੀ ਜਿਹੜੀ ਹੈ ਰਾਸ਼ਟਰੀ ਪਾਰਟੀ ਆ, ਉਹਦੇ ਇੱਕ ਵੱਡੇ ਸੂਬੇ ਦੇ ਪ੍ਰਧਾਨ ਬਿਆਨ ਦੇ ਰਹੇ ਆ। ਚਲੋ ਠੀਕ ਹੈ ਸਰ, ਸਾਡੀ ਪਾਰਟੀ ਦਾ ਬਿਆਨ ਹੈ, ਭਗਵੰਤ ਮਾਨ ਜੀ ਦਾ ਕੱਦ ਕੋਈ ਛੋਟਾ ਨਹੀਂ ਹੈ ਜਿਹੜਾ ਤੁਸੀਂ ਕਹਿੰਦੇ ਆ ਸਰ। ਮੈਂ ਤਾਂ ਕੱਦ ਛੋਟਾ ਹੀ ਨਹੀਂ ਕਰ ਰਿਹਾ ਸਰ, ਮੈਂ ਤਾਂ ਕੱਦ ਵੱਡਾ ਕਰ ਰਿਹਾ, ਜੇ ਕੌਮੀ ਕਨਵੀਨਰ ਉਹਨਾਂ ਦੇ ਹੱਕ ਵਿੱਚ ਆ ਕੇ ਖੜੇ ਹੋ, ਤੁਹਾਡਾ ਕੱਦ ਹੋਰ ਵੱਡਾ ਹੋ ਜਾਊਗਾ ਸਰ। ਹਾਂਜੀ ਬਲੀਵਾਲ ਜੀ, ਸਰ ਲਾਸਟ ਕਮੈਂਟ ਤੁਹਾਡਾ ਚਾਹੀਦਾ। ਮੇਰੀ ਬੇਨਤੀ ਹੈ ਸੰਗੇੜਾ ਸਾਹਿਬ, ਤੁਸੀਂ ਨਾ ਦੁਬਾਰਾ ਉੱਧਰ ਨੂੰ ਲੈ ਕੇ, ਮੈਂ ਤੁਹਾਡੇ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ ਸੀ। ਅਗਰ ਜੋ ਅਸੀਂ ਕੀਤਾ ਹੈ ਉਹ ਜੱਗ ਜ਼ਾਹਰ ਹੈ, ਹੁਣ ਗੇਮ ਤੁਹਾਡੇ ਪਾਲੇ ਚ ਆ, ਕਿਹੜੇ ਆਪਣੇ ਅਰਵਿੰਦ ਕੇਜਰੀਵਾਲ ਆ, ਉਹਨਾਂ ਨੂੰ ਵੀ ਬੇਨਤੀ ਬੁਨਤੀ ਕਰ ਲਓ ਕਿ ਕਾਨੂੰਨ ਨਾਲ ਲੈ ਆਉਣ ਤਾਂ ਜੋ ਕਿਸਾਨਾਂ ਦਾ ਭਲਾ ਹੋ ਜੇ। ਉਹ ਤਾਂ ਬੋਲਦਾ ਹੀ ਨਹੀਂ, ਇੱਕ ਦਿਨ ਆ ਕੇ ਸ਼ਕਲ ਦਿਖਾ ਕੇ ਭੱਜ ਗਿਆ। ਉਹ ਤਾਂ ਕਹਿੰਦੇ ਸੀਗੇ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਹੁਣ ਪੰਜਾਬ ਦੇ ਨਾਲ ਖੜਨ ਦੀ ਵਾਰੀ ਆਈ, ਲੱਭਦਾ ਹੀ ਨਹੀਂ ਕੇਜਰੀਵਾਲ ਗਿਆ ਕਿੱਥੇ। ਪੰਜਾਬੀ ਲੱਭ ਲੱਭ ਕੇ ਦੁਖੀ ਹੋਏ ਆ, ਉਹਨਾਂ ਨੂੰ ਵੀ ਬੇਨਤੀ ਕਰ ਦੋ, ਉਹਨਾਂ ਕੋਲ ਵੀ ਅਸੈਂਬਲੀ ਹੈ, ਠੀਕ ਹੈ, ਤੇ ਉਹ ਵਧੇਰੇ ਹੱਕਾਂ ਦੀ ਗੱਲ ਕਰਦੇ ਰਹੇ ਦਲੀਲਾਂ ਦੀ, ਤੇ ਅੱਜ ਇੱਥੇ ਵਧੇਰੇ ਹਿੱਟ ਪੰਜਾਬ ਦੇ ਲੁੱਟੇ ਜਾ ਰਹੇ ਨੇ, ਤੇ ਉਹਨਾਂ ਨਾਲ ਖੜਨ ਦੀ ਲੋੜ ਹੈ, ਉਹ ਭਾਈਚਾਰੇ ਨਾਲ ਖੜਨ ਦੀ ਲੋੜ ਹੈ ਜਿਹਨੇ ਤੁਹਾਨੂੰ ਸੈਕਿੰਡ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਬਣਾਇਆ। ਲਿਆਓ ਕਾਨੂੰਨ ਦਿੱਲੀ ਦੇ ਵਿਧਾਨ ਸਭਾ ਚ, ਕਿਵੇਂ ਰੋਕਿਆ ਫੁੱਲ ਮੈਜੋਰਟੀ ਚੋਂ? ਠੀਕ ਹੈ, ਉਹ ਤਾਂ ਉਹਦਾ ਬਲੀਵਾਲ ਸਾਹਿਬ, ਬਲੀਵਾਲ ਸਾਹਿਬ, ਕੇਜਰੀਵਾਲ ਤਾਂ ਕਹਿ ਰਹੇ ਤੁਸੀਂ ਨਾਟਕ ਕੀਤਾ ਵਿਧਾਨ ਸਭਾ ਚ। ਵਿਧਾਨ ਸਭਾ ਦੇ ਵਿੱਚ ਜੋ ਕੀਤਾ ਨਾ, ਅਸੀਂ ਤਾਂ ਪਾਣੀ ਚ ਮਧਾਣੀ ਪਾ ਕੇ ਛੱਡਤੀ। 15-20 ਸਾਲ ਦੇਸ਼ ਦਾ ਕਿਸਾਨ ਨਾ, ਪੰਜਾਬ ਦਾ ਕਿਸਾਨ ਸੁਰੱਖਿਅਤ ਆ, ਹੁਣ ਇਹ ਮੈਂ ਤੁਹਾਨੂੰ ਦੱਸਦਾ, ਆਉਣ ਵਾਲੇ ਦਿਨਾਂ ਚ ਇਸ ਚੀਜ਼ਾਂ ਦੀ। ਬਲੀਵਾਲ ਸਾਹਿਬ, ਪੰਜਾਬ ਦਾ ਕਿਸਾਨ ਸੁਰੱਖਿਅਤ ਨਹੀਂ ਹੈਗਾ ਜਿੰਨਾ, ਬਲੀਵਾਲ ਸਾਹਿਬ ਇਸ ਸਟੇਟਮੈਂਟ ਮੈਂ ਇਤਫਾਕ ਨਹੀਂ ਕਰਦਾ। ਪ੍ਰਸਮਜੀਤ ਸਿੰਘ, ਮੈਂ ਇੱਕ ਮਿੰਟ ਪਲੀਜ਼, ਸੰਗੜਾ ਸਾਹਿਬ, ਪ੍ਰਸਮਜੀਤ ਸਿੰਘ, ਮੇਰਾ ਸਵਾਲ ਇੱਕੋ ਹੀ ਸਰ, ਕਿਹੜੇ ਟਰੈਕ ਤੇ ਖੜਾ ਪੰਜਾਬ, ਕੰਕਲੂਡ ਕਰ ਦੋ ਸਾਡੀ ਡਿਬੇਟ।
नहीं देखो एक तो जो प्रधानमंत्री जो भी अपने केंद्रीय नरेंद्र तोमर जी उन्होंने अड़ियल स्टैंड छड़ना चाहिए। वो वैसे सारे तो प्रधानमंत्री की अख किवें चमकती है, उन्होंने उंजी अपनी आवाज कढ़नी आ। हला सब तो जी दुखी दुख कर दुखी होने वाली गल हैगी है कि पंजाब की जी बीजेपी की लीडरशिप है उन्हें इतों का नमक खाधा, इतने का पानी पीता, पंजाबी आ पंजाबी बोलते हैं फिर भी वह भी पंजाबियों का दर्द नहीं समझ सकते। वो जाके प्रधानमंत्री की जी बोली बोलने नहीं हट रहे और अपने आप में भी एक खलजगन च पाया, जगह जगह लोग उन्होंने घराओ किया हो, घर च बंद किया हो। इस तरह नहीं करना चाहिए, इन्हों जाके उ पूछ हिलाने की जगह जाके डट के कहना चाहिए कि तुम गलत आ, इतने पंजाबियों के नाल खड़े हो। पर यह हालात जेड़े आ मैं ओवरऑल के पी सिंह कहना ये जे इस तरह एक महीना हो रहे तो हथों साडे भी निकल जाने, किसानों के भी हथों निकल जाने। ये फिर मोदी जी भी तां ठां देखणगे, शायद मोदी जी चाहुंदे आ कि इहो जिहा हालात बण थोड़ा डंडा चढ़ाइए इन्हां नूं, ते पता लग गई कि जिहड़े बूते आकड़दे फिरदे आ उह सानूं सबक सिखाउण दे मूड च आ, पंजाब नूं बचाउण दे मूड च नहीं है। चलो बहुत धन्यवाद रसमजीत सिंह, तुहाडा बलीवाल जी तुहाडा बहुत धन्यवाद, दर्शन नैनवाल जी तुहाडा बहुत धन्यवाद, जतार सिंह गेड़ा तुहाडा बहुत धन्यवाद। अभी सवाल इको किया सी किहड़े ट्रैक ते खड़ा पंजाब, जिहड़े ट्रैक ते खड़ा है पंजाब वो ट्रैक सब नूं दिखदा पिया, पर जिहड़े क्यास रही तो खदशे शुरू हो चुके हैं पंजाब की सियासत दे विच, पंजाब दे सियासी जानकारां दे विच, उस खदशियां नूं ध्यान विच रखते हुए सारिया सरकारां नूं किसानां दे अंदोलन की मंग है जिहड़ी वो सुननी चाहीदी है, टेबल टॉक होनी चाहीदी है, उस तों बाद मसले का हल कढ़ना चाहीदा है। खेती कानून जे पंजाब नूं खत्म करन दे लई हैगी है तां किसान अंदोलन की आवाज़ सारिया सरकारां नूं सुननियां पैणगियां, ते किसानां दी आवाज़ बननी पवेगी ता ही पता लग सकेगा कि असल मुद्दे की है। जे पुतला पॉलिटिक्स के जरिए रेलां रोक के जां रेलां चला के ये सारी पॉलिटिक्स की गई तो किसान दी मंगा जड़ियां विच विचारे उलझ जाणगियां। इस करके असी साडा फोकस किसान है ते किसान दी मंग सरकार नूं सुननी पवेगी, जो तक सरकार नहीं सुनेगी उदों तक ट्रैक का फैसला नहीं हो सकेगा किहड़े ट्रैक ते खड़ा पंजाब। बहुत धन्यवाद।